वाहेगुरु प्यारी साथ संगत, सब तो पहला गुरबाणी दा कीर्तन कीता जाएगा, नाल नाल फिर कथा विचार, साहबजादियां दियां घोड़ियां, सतगुरु जी की कृपा। अंदरों जा कोई रुमाला साहब ले आई दा हुंदा होर फिक्के जे कलर दा, ध्यान दिओ कथा कीर्तन द्वारा मन जोड़ांगे, इस करके तुसी असीस बख्शो, फतेह बख्शो, आज्ञा बख्शो, प्रवानगी दिओ, आखो वाहेगुरु जी का खालसा वाहेगुरु जी की फतेह। ते चंगी गल ये है भी जे थोड़ा इत्थे अगे ही आ जाओ तुसी भी विच्चे ही, कंध ना लग के ना बैठो, आसरा जा ना लभ्या करो संगत विच, महाराज ने आपे ही बल दे देना बिठा लेना, जिदे चरणा जाए आ ना वो महाराज बड़े कृपालु दयालु हन। गावे को ताण होवे किसे ताण, गावे को दात जाने निशान, गावे को गुण वडियाईयां चार, गावे को विद्या विखम विचार, आखण जोर चुपै नह जोर, जोर न मंगण देण नह जोर, जोर न जीवन मरण नह जोर। साडे विच जोर नहीं है, ये मालक रहमत करदा है, जो बुलावे त्यों बोले स्वामी। ते इस करके आओ कोई आन मिलावे मेरा प्रीतम प्यारा, कोई आन मिलावे मेरा प्रीतम
ਤੋਈਆ ਹਉ ਤਿਸ ਪੈ ਆਪ ਵਿਚਾਰ ਹਉ ਤਿਸ ਪੈ ਆਪ ਵਿਚਾਰੀ ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ ਕੋਈ ਕਿਰਪਾ ਕਰੇ ਤਾਂ ਸਤਿਗੁਰ ਮੇਰੇ ਹਰ ਹਰ ਨਾਮ ਤਿਆ ਦਰਸ਼ਨ ਹਰ ਦੇਖਣ ਕੇ ਤਾਈ ਹਰ ਦੇਖਣ ਕੇ ਤਾਈ ਕਿਰਪਾ ਕਰੇ ਤਾਂ ਸਤਿਗੁਰ ਮੇਲੇ ਹਰ ਹਰ ਨਾਮ ਤਿਆਈ ਕਿਰਪਾ ਕਰੇ ਤਾਂ ਸਤਿਗੁਰ ਮੇਲੇ ਹਰ ਹਰ ਨਾਮ ਤਿਆਈ ਕੋਈ ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰਾ ਸੁਖ ਦੇ ਤਾਂ ਤੁਝੇ ਆਰਾਦੀ ਦੁੱਖ ਵੀ ਤੁਝੇ ਦਿਆ ਜਿਨ੍ਹਾਂ ਦੀ ਯਾਦ ਵਿੱਚ ਬੈਠੇ ਆ ਭਾਈ ਉੱਠ ਕੇ ਕੰਮ ਕਰਿਆ ਕਰੋ ਲਾਇਆ ਕਰੋ ਉੱਠ ਕੇ ਛੇਤੀ ਕਰੋ ਇੰਨਾ ਟਾਈਮ ਨਹੀਂ ਹੈਗਾ ਕਹਿੰਦੇ ਜੇ ਪ੍ਰਭੂ ਮਿਹਰ ਕਰ ਮੈਨੂੰ ਸੁਖ ਦੇਵੇ ਕਹਿੰਦੇ ਤਾਂ ਵੀ ਮੈਂ ਤੈਨੂੰ ਹੀ ਸਿਮਰਦਾ ਰਹਾ ਦੁੱਖ ਵਿੱਚ ਵੀ ਮੈਂ ਤੇਰੀ ਹੀ ਆਰਾਧਨਾ ਕਰਦਾ ਹਾਂ ਅੱਜ ਇਹਨਾਂ ਦੀ ਯਾਦ ਵਿੱਚ ਬੈਠੇ ਆ ਨਾ ਪਿਆਰਿਓ ਇਹ ਦੁੱਖ ਵਿੱਚ ਸੁੱਖ ਵਿੱਚ ਇੱਕ ਸਮਾਨ ਸੀ ਇਹਨਾਂ ਦੀ ਸੁਰਤੀ ਇਹਨਾਂ ਦੀ ਸੋਚ ਜੇ ਸੁਖ ਦੇ ਤਾਂ ਤੁਝੇ ਆਰਾਦੀ ਦੁੱਖ ਵੀ ਤੁਝੇ ਦਿਆ ਜੇ ਸੁਖ ਦੇ ਤਾਂ ਤੁਝੇ ਆਰਾਦੀ ਦੁੱਖ ਵੀ ਤੁਝੇ ਦਿਆ ਜੇ ਭੁੱਖ ਦੇ ਤਾਂ ਇੱਤ ਹੀ ਰਾਜਾ ਦੁੱਖ ਵਿੱਚ ਸੁਖ ਮਨਾਈ ਸੁਖ ਮਨਾਈ ਜੇ ਭੁੱਖ ਦੇ ਤਾਂ ਇੱਤ ਹੀ ਰਾਜਾ ਦੁੱਖ ਵਿੱਚ ਸੁਖ ਮਨਾ ਜੇ ਭੁੱਖ ਤੇ ਤਾਂ ਇੱਤ ਹੀ ਰਾਜਾ ਦੁੱਖ
ਵਿੱਚ ਸੁਖ ਮਨਾਈ, ਦੁੱਖ ਵਿੱਚ ਸੁਖ ਮਨਾਈ, ਜੇ ਭੁੱਖ ਦੇ ਤਾਂ ਇੱਕ ਹੀ ਰਾਜਾ, ਦੁੱਖ ਵਿੱਚ ਸੁਖ ਮਨਾਈ, ਕੋਈ ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਕਾਟ ਕਾਟ ਸਭ ਅਰਬੀ ਵਿੱਚ ਅਗਨੀ ਆਪ ਜਲਾਈ, ਪੱਖਾ ਫੇਰੀ ਪਾਣੀ ਟੋਵਾ ਜੋ ਦੇਵੈ ਸੋਖਾਈ, ਪੱਖਾ ਫੇਰੀ ਪਾਣੀ ਚੋਆ ਜੋ ਦੇਵੇ ਸੁਖਾਈ, ਕੋਈ ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਕੋਈ ਆਨ, ਕੋਈ ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਕੋਈ ਨਾਨਕ ਗਰੀਬ ਟੈ ਪਿਆ ਦੁਆਰ ਹਰ ਮੇਲ ਲੈ ਹੋ ਵੰਡਿਆਈ, ਨਾਨਕ ਗਰੀਬ ਟੈ ਪਿਆ ਦੁਆਰ ਹਰ ਮੇਲ ਲੈ ਹੋ ਵੰਡਿਆਈ, ਨਾਨਕ ਗਰੀਬ ਟੈ ਪਿਆ ਦੁਆਰ ਹਰ ਮੇਲ ਲਿਹੋ ਵੱਡਿਆ, ਮੇਲ ਲਿਹੋ ਵੱਡੇ, ਮੇਲ ਲਿਹੋ ਵੱਡਿਆ, ਮੇਲ ਲਿਹੋ ਵੱਡਿਆਈ, ਮੇਲ ਲਿਹੋ ਵੱਡਿਆ, ਮੇਲ ਲਿਹੋ ਵੱਡਿਆਈ, ਮੇਲ ਲਿਹੋ ਵੱਡਿਆ, ਮੇਲ ਲਿਹੋ ਵੱਡਿਆਈ, ਮੇਲ ਲਿਹੋ ਵੱਡਿਆਈ, ਹਰ ਮੇਲ ਲਿਹੋ ਵੱਡਿਆਈ, ਮੇਲ ਲਿਹੋ ਵੱਡਿਆਈ, ਹਰ ਮੇਲ ਲਿਹੋ ਵੱਡਿਆਈ, ਹਰ ਮੇਲ ਲਿਹੋ ਵੱਡਿਆਈ,
वडियाई। लाइव वालों नू भी पता नहीं लगता भी पिछे बैकग्राउंड कैसी होगी। यू नो अबाउट दिस, तुहानू पता होना चाहिए बेटा। हर मेल ले हो वडियाई, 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 हर मेल ले हो वडियाई। वाहिगुरु जी, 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 कृपा करो वाहिगुरु जी, करो कृपा जी, वाह वाह, वाहिगुरु जी, वाहिगुरु जी, वाहिगुरु जी, वाहिगुरु जी, वाहिगुरु जी, वाहिगुरु जी, नानक गरीब टै पया द्वार, मेल ले हो वडियाई, नानक गरीब टै पया द्वार, हर मेल ले हो वडियाई, नानक गरीब टै पया द्वार, हर मेल ले हो वडियाई, कोई यार मिला कोई आन मिलावे मेरा
नानक गरीब टै पया द्वारे हर मेल ले हो वड़ियाई कोई आन मिलावे मेरा प्रीता प्यारा हाँ तिस पे आप बेचाई हाँ तिस पे आप बेचाई कोई आन मिलावे मेरा प्रीतम प्यारा कोई आन साहेबजादे सतगुरु जी दे फरजंद लाल ते पुत्र भी कहो जे वर्ल्ड विच दुनिया दे विच हिस्ट्री विच इन पास्ट प्रेजेंट एंड फ्यूचर नहीं मिलेगा कोई बाबा फतेह सिंह जी वर्गा या उन्ना वर्गा कोई उन्ना दा सानी नहीं मिलेगा बहुत कहना सौखा है कि असी बाबा फतेह सिंह जी वर्गे बनांगे नहीं ठीक है कोशिश करो जतन करो ओह तां परमार्थ दियां सिखरां ते पहुंचे हुए सी उन्हां दियां रगां विच खिमा करियो किसे एपी जां वेली दा खून नहीं सी उन्हां दियां रगां विच मर्द अगंबड़े उस दुष्ट दमन जी ने 3.5 युग दा चौंकड़ा हेमकुंड दी धरती ते लाया उस महान तपस्वी उस योधे उस सूरमे उस त्यागी उस वैरागी उस दानेश्वर दाने दी भक्ति शक्ति सब कुछ ओदियां रगां च है बोलो किमा करियो बड़ा दुख आउंदा है जदों साडे कुछ वीर कहिंदे हन कि गुरु तेग बहादुर साहिब जी ने तां तप कीता ही नहीं ये तां बाबिआं ने भोरे वालीआं गल्लां बणाईआं किमा करियो क्यों आपकी अकल का जनाजा कढ़ा रहे हो भाई तुहानू पता ही नहीं है कि गुरु तेग बहादुर साहब जी ने चौंकड़ा लाया कि नहीं यू नो वेरी वैल तुसी जानते हो पर जान बुझ के अग पाउणा चाहुंदे हो तुसी पंथ दे विच तफेड़ा खड़ा करते हो दस पातशाहियां का जीवन पढ़ लो पहली पातशाही ने बख्शिश कीतियां आ संगत की दात बख्शी होए कत्तर मिलो मेरे भाई दुबदा दूर करो लिवलाए हर नामे की होवो जोरी गुरमुख बैसो सफा विषय ठीक है ते दूसरे पातशाह ने फिर गुरमुखी दित्ती आ जिहड़ी पंजाबी आपां बोल रहे हां उन्हां ने फिर सारी बाणी संस्कृति विच सी ना महाराज दे लिखे हुए बचन ते फिर ओ लत्था करवाया सी गुरु अंगद देव जी ने महाराज खडूर साहिब दी धरती ते बोलो फिर मल अखाड़े जेडे घोल कुश्तियां हुंदे सी हुण भी हुण लग पे ते ए भी गुरु अंगद देव जी दी देण फिर तीसरे पातशाह देही पलटी पर जोत ओही है जोत ओहा जुगत साए सह काया फेर पलटी है काया पलटदी सी देही ता पलटदी हुंदी है पर जोत गां दी गां हुण गुरु ग्रंथ साहिब विच आ चुकी है आखो सतनाम
ਜਿੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੁੰਦੇ ਹਨ, ਸਮਝ ਲਓ ਅਕਾਲ ਪੁਰਖ ਦੀ ਜਾਗਦੀ ਜੋਤ ਪ੍ਰਕਾਸ਼ ਹੈ। ਇਹ ਆਪਾਂ ਇਹ ਨਹੀਂ ਕਹਿੰਦੇ ਵੀ ਖੋਲ ਦਿਓ ਕਿਤਾਬ, ਇਹ ਥੋੜ੍ਹਾ ਕਹਿੰਦੇ ਹਾਂ। ਆਪਾਂ ਕੀ ਕਹਿੰਦੇ ਹਾਂ? ਪ੍ਰਕਾਸ਼ਮਾਨ ਹੋ ਗਏ ਮਹਾਰਾਜ, ਮਤਲਬ ਕਿ ਜੋਤ ਹੈ ਨਾ, ਜੋਤ ਰੂਪ ਹਰ ਆਪ ਪ੍ਰਗਟ ਹੋ ਕੇ ਨਾ ਪ੍ਰਕਾਸ਼ ਹੁੰਦੇ ਆ। ਫਿਰ ਗੁਰਬਾਣੀ ਇਸ ਜੱਗ ਮੈਂ ਚਾਨਣ, ਕਰਮ ਵਸੈ ਮਨ ਆਏ, ਕਰਮ ਹੋਵੇ ਤੇਰਾ ਮਾਲਕਾ। ਕਰਮ ਕਹਿੰਦੇ ਕਿਰਪਾ ਦਾ ਹੱਥ, ਜੇ ਤੇਰਾ ਕਰਮ ਹੋ ਜੇ ਤੇ ਤਾਂ ਹੀ ਹਿਰਦੇ ਚ ਵਸਦੀ ਹੈ। ਆਖੋ ਸਤਨਾਮ। ਕੱਚ ਦੇ ਤੇ ਲੋਹੇ ਦੇ ਵਪਾਰੀ ਬਹੁਤ ਹੈ ਦੁਨੀਆਂ ਤੇ, ਹੀਰਿਆਂ ਦੇ ਵਪਾਰੀ ਵਿਰਲੇ ਹੀ ਹੁੰਦੇ ਆ। ਝੂਠ ਦੇ ਗਾਹਕ ਬੜੇ ਆ, ਪਰ ਸੱਚ ਤੇ ਪਿਓਰਟੀ ਦੇ ਗਾਹਕ ਥੋੜੇ ਹੁੰਦੇ ਆ। ਤੇ ਸੱਚ ਸੁਣਨਾ ਵੀ ਬੜਾ ਔਖਾ ਹੈ, ਮਰ ਕੇ ਸੁਣਦਾ। ਆਪਾਂ ਕਿਸੇ ਨੂੰ ਕੋਈ ਕਹਿ ਦਈਏ ਨਾ ਵੀ ਇਹ ਤੇਰੇ ਚ ਇਹ ਕਮੀ ਹੈ, ਇਹਨੂੰ ਦੂਰ ਕਰ, ਤੇ ਉਹ ਉਹਦੇ ਵਿੱਚ ਗੁੱਸਾ ਕਰਦਾ। ਹਾਲਾਂਕਿ ਉਹਨੂੰ ਸੁਧਾਰ ਕਰਨਾ ਚਾਹੀਦਾ ਵੀ ਹਾਂ। ਦੇਖੋ ਮੈਂ ਮੂੰਹ ਤੇ ਵਡਿਆਈ ਨਹੀਂ ਕਰ ਰਿਹਾ, ਪਰ ਰਸਤੇ ਵਿੱਚ ਹੁਣੇ ਗੱਲ ਚੱਲ ਰਹੀ ਸੀ, ਡੇਢ ਘੰਟੇ ਦਾ ਸਫ਼ਰ ਹੈਗਾ। ਮੈਂ ਕਿਹਾ ਵੀ ਇਹ ਸਿੰਘਾਂ ਵਿੱਚ ਉਹ ਵੀ ਬੱਚੇ ਹੈਗੇ ਨਾਲ ਜਿਨ੍ਹਾਂ ਦੇ ਮੈਂ ਸਟੇਜ 'ਤੇ ਹੀ ਕੰਨ ਖਿੱਚੇ, ਔਰ ਹਜ਼ਾਰਾਂ ਦੇ ਇਕੱਠ ਵਿੱਚ ਕੰਨ ਖਿੱਚੇ ਇੱਦਾਂ ਚੰਗੀ ਤਰ੍ਹਾਂ, ਕਿਉਂਕਿ ਮੈਂ ਵੀ ਖਿਚਾਏ ਆ। ਦਾਸ ਨੇ ਵੀ ਸਟੇਜਾਂ 'ਤੇ ਛਿੱਤਰ ਖਾਧੇ ਨੇ, ਚਪੇੜਾਂ ਖਾਧੀਆਂ। ਇਹ ਤਾਂ ਭਾਈ ਉਸਤਾਦਾਂ ਦੀਆਂ ਖਾਣੀਆਂ ਹੀ ਪੈਂਦੀਆਂ ਨੇ, ਜੇ ਕੁਝ ਬਣਨਾ ਤੇ ਫਿਰ ਖਾਣੀਆਂ ਹੀ ਪੈਣੀਆਂ, ਨਹੀਂ ਤਾਂ ਫਿਰ ਤੁਰਿਆ, ਫਿਰ ਕੌਣ ਪੁੱਛਦਾ ਇੱਥੇ। ਤੇ ਜੇ ਤੂੰ ਆਪਣੇ ਆਪ ਨੂੰ ਮੁੱਲ ਪਾਉਣਾ, ਸੋਨਾ ਤਾਂ ਬਹੁਤ ਪਿਆ, ਪਰ ਜਿਹੜਾ ਸਿਰੇ ਦਾ ਗਹਿਣਾ ਹੁੰਦਾ ਨਾ, ਸਿਰੇ ਦੀ ਟੂਮ, ਉਹਦਾ ਬੜਾ ਕੀਮਤੀ ਮੁੱਲ ਹੁੰਦਾ। ਤੇ ਜੇ ਹੁਣ ਉਹ ਸੋਨਾ ਕਵੇ ਮੈਂ ਸੇਕ 'ਚ ਨਹੀਂ ਪੈਣਾ, ਉਹ ਕਹਿੰਦੇ ਫਿਰ ਤੁਰਿਆ, ਫਿਰ ਨਹੀਂ ਸੇਕ 'ਚ ਪੈਣਾ, ਫਿਰ ਮੁੱਲ ਵੀ ਨਹੀਂ ਵਿਕਣਾ। ਜੇ ਨਹੀਂ ਸੇਕ 'ਚ ਪੈਣਾ ਤੇ ਕਦਰ ਵੀ ਨਹੀਂ ਪੈਣੀ। ਜੇ ਹੁਣ ਹਰ ਸਾਲ ਬੱਚੇ ਹੋ, ਆਪਾਂ ਪੇਪਰ ਨਾ ਦੇਈਏ, ਐਗਜ਼ਾਮੀਨੇਸ਼ਨ 'ਚ ਨਾ ਬੈਠੀਏ, ਤੇ ਫਿਰ ਅਸੀਂ ਅਗਲੀ ਕਲਾਸ 'ਚ ਜਾ ਹੀ ਨਹੀਂ ਸਕਦੇ। ਇਸੇ ਤਰ੍ਹਾਂ ਗੁਰਮਤ ਦੀ ਪੜ੍ਹਾਈ ਹੈ, ਇਸੇ ਤਰ੍ਹਾਂ ਆਤਮਕ ਪੜ੍ਹਾਈ ਹੈ। ਦੁੱਖ ਝੱਲ ਕੇ, ਤਕਲੀਫਾਂ ਝੱਲ ਕੇ, ਪ੍ਰੀਖਿਆਵਾਂ 'ਚੋਂ ਨਿਕਲ ਕੇ, ਗਾਂ ਦੀ ਗਾਂ ਫਿਰ ਸਟੇਜ ਪਦਵੀ, ਗਾਂ ਦੀ ਗਾਂ ਅਵਸਥਾ ਬਣਦੀ ਜਾਂਦੀ ਹੈ। ਆਖੋ ਸਤਨਾਮ। ਦਾਸ ਤਾਂ ਸਿੱਧੀ ਜੀ ਗੱਲ ਇਹ ਕਹਿੰਦਾ ਹੁੰਦਾ ਹੈ ਵੀ ਜਿਵੇਂ ਏ ਫੋਰ ਐਪਲ, ਬੱਚੇ ਨੂੰ ਪੜ੍ਹਾਉਣ ਲਈ ਹਰੇਕ ਨੂੰ ਏ ਫੋਰ ਐਪਲ ਪੜ੍ਹਨਾ ਹੀ ਪੈਂਦਾ, ਰਾਈਟ? ਆਪਾਂ ਜਦੋਂ ਨਿੱਕੇ ਸੀਗੇ ਏ ਫੋਰ ਐਪਲ ਹੀ ਪੜ੍ਹਿਆ ਸੀ, ਊੜਾ ਊਠ ਪੜ੍ਹਿਆ ਸੀ, ਠੀਕ ਹੈ? ਅਤੇ ਇਸੇ ਤਰ੍ਹਾਂ ਕੱਕਾ ਕਿਤਾਬ ਪੜ੍ਹਿਆ ਸੀ। ਤਾਂ ਇਸ ਤਰ੍ਹਾਂ ਉਹ ਦਿਖਾਏ ਜਾਂਦੇ ਸੀ ਬਣਾ ਕੇ ਸਾਹਮਣੇ ਮਾਡਲ, ਏ ਫੋਰ ਐਪਲ, ਐਪਲ ਦੀ ਫੋਟੋ, ਹੈ ਨਾ? ਅਤੇ ਇਸੇ ਤਰ੍ਹਾਂ ਬੀ ਫੋਰ ਬੈਟ, ਬੈਟ ਦੀ ਫੋਟੋ, ਠੀਕ ਹੈ? ਅਤੇ ਇਸੇ ਤਰ੍ਹਾਂ ਤੀਰਥ ਵੀ ਜ਼ਰੂਰੀ ਹੈ, ਗੁਰੂ ਰਾਮਦਾਸ ਪਿਤਾ ਦਾ ਘਰ ਵੀ ਜ਼ਰੂਰੀ ਹੈ। ਬੋਲੋ ਵਾਹਿਗੁਰੂ। ਕਿਉਂਕਿ ਉੱਥੇ ਜਾ ਕੇ ਹੀ ਸਾਨੂੰ ਪਤਾ ਲੱਗਣਾ ਵੀ ਇੱਥੇ ਕਿਹੜੀ ਪਾਤਸ਼ਾਹੀ ਆਏ, ਉਹਨਾਂ ਨੇ ਕੀ ਚੋਜ ਵਰਤਾਏ, ਕੀ ਖੇਡਾਂ ਰਚੀਆਂ, ਕੀ ਇੱਥੋਂ ਦਾ ਇਤਿਹਾਸ ਹੈ, ਕੀ ਇੱਥੋਂ ਦੀਆਂ ਕੰਧਾਂ ਬੋਲਦੀਆਂ ਨੇ, ਕੀ ਇੱਥੋਂ ਦੀਆਂ ਦੀਵਾਰਾਂ ਕਹਿ ਰਹੀਆਂ ਨੇ, ਕੀ ਇੱਥੋਂ ਦੀ ਬਿਲਡਿੰਗ ਦੱਸਣਾ ਚਾਹੁੰਦੀ ਹੈ, ਕੀ ਇੱਥੋਂ ਦਾ ਅੰਮ੍ਰਿਤ ਜਲ ਕੀ ਸੁਨੇਹਾ ਦੇ ਰਿਹਾ ਹੈ, ਇੱਥੋਂ ਦਾ ਇੱਕ ਪੰਗਤ ਵਿੱਚ ਬੈਠੇ ਰਾਣਾ ਰੰਗ, ਇੱਕ ਪੰਗਤ ਵਿੱਚ ਬੈਠੇ ਛਕਦੇ ਲੰਗਰ ਕੀ ਸੁਨੇਹਾ ਦੇ ਰਹੇ ਨੇ, ਇੱਕ ਬਾਟੇ ਵਿੱਚ ਛਕਾਈਆਂ ਅੰਮ੍ਰਿਤ ਦੀਆਂ ਘੁੱਟਾਂ ਕੀ ਦੇ ਰਹੀਆਂ ਸੁਨੇਹਾ। ਜਾਤੀ, ਪ੍ਰਥਾ, ਵਰਣ, ਭੇਖ, ਰੇਖ ਸਭ ਖਤਮ, ਸਭ ਇੱਕ ਹੈ। ਮਾਨਸ ਕੀ ਜਾਤ ਸਭ ਹੈ ਇੱਕ ਹੈ ਪਹਿਚਾਨ। ਹੈ ਕੋਈ ਫਰਕ ਗੁਰੂ ਘਰੇ ਭਾਈ? ਇੱਥੇ ਮੁਸਲਮਾਨ ਵੀ ਆ ਜੇ, ਹਿੰਦੂ ਵੀ ਆ ਜੇ, ਈਸਾਈ ਵੀ ਆ ਜੇ, ਕੋਈ ਵੀ ਆ ਜੇ, ਗੁਰੂ ਘਰ ਹੈ ਨਾ ਜਿਹੜਾ। ਤੋ ਇਸ ਕਰਕੇ ਸਭ ਦਾ ਸਾਂਝ ਹੈ। ਖੱਤਰੀ, ਬ੍ਰਾਹਮਣ, ਸੂਦ, ਵੈਸ਼, ਉਪਦੇਸ਼ ਚੌਂ ਵਰਨਾ ਕੋ ਸਾਂਝਾ, ਸਾਂਝਾ ਉਪਦੇਸ਼ ਹੈ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆ, ਕੋਈ ਅੱਲਾਹ ਹੈ, ਕੋਈ ਅੱਲਾਹ ਕਹਿੰਦਾ ਹੈ। ਇਹ ਤੁਹਾਡੀ ਚੁਆਇਸ ਹੈ, ਤੁਸੀਂ ਕਿਹੜੇ ਨਾਮ ਨਾਲ ਜਪਣਾ ਹੈ, ਬੋਲੋ। ਪਰ ਜੇ ਆਪਾਂ ਗੁਰੂ ਨਾਨਕ ਨੂੰ ਆਪਣਾ ਆਗੂ ਮੰਨਦੇ ਹਾਂ,
फिर उन्हां दा बचन है वाहेगुरु गुरु मंत्र है जप होमै खोए। फिर साडा फर्ज है साडा धर्म है वाहेगुरु दा जप। बोलो कहिंदे इदां ही ना संत अतर सिंह जी मस्तुआणे वाले महापुरश बड़ा कीर्तन करदे सी। एक दिन बैठे बैठे बचन सुना रहे सी, ਉਹ ਦੱਸਦੇ ਵੀ ਕਥਾ ਸਟੇਜ 'ਤੇ ਤਾਂ ਘੱਟ ਹੀ ਕਰਦੇ ਸੀ, ਕੀਰਤਨ ਹੀ ਜ਼ਿਆਦਾ ਕਰਦੇ ਸੀ। ਉਹ ਧਾਰਨਾ ਸਿੱਧੀਆਂ ਉਦੋਂ ਮਲਵਈ ਧਾਰਨਾ, ਕਿਉਂਕਿ ਹੁਣ ਬਾਣੀ ਦੀ ਸਮਝ ਆਉਂਦੀ ਹੈ ਸਾਨੂੰ। ਅੱਗੇ ਸਾਨੂੰ ਬਾਣੀ ਦੇ ਪਤਾ ਹੀ ਨਹੀਂ ਸੀ ਵੀ ਕੀ ਹੈ, ਅਤੇ ਅੱਗੇ ਫਿਰ ਸਿੱਧੀਆਂ ਧਾਰਨਾ ਜੱਟਾਂ ਵਾਲੀਆਂ ਬੋਲੀਆਂ ਜਿਵੇਂ ਕਹਿ ਲਓ, ਉਹ ਸਿੱਧੀਆਂ ਗੱਲਾਂ ਠਾਹ ਵੱਜਦੀਆਂ ਸੀ ਇੱਥੇ। ਅਤੇ ਬਾਬਾ ਅਤਰ ਸਿੰਘ ਜੀ ਨੇ ਮਲਵਈ ਧਾਰਨਾ ਸ਼ੁਰੂ ਕੀਤੀਆਂ। ਹੈ ਕੀ ਹੈ ਧਾਰਨਾ? ਬਾਣੀ ਦੇ ਅਰਥ ਹੀ ਹੈ, ਅਰਥ ਹੀ ਹੈ ਬਾਣੀ ਦੇ। ਉਹ ਕਵੀਸ਼ਰ ਖੜ ਕੇ ਬੋਲ ਦਿੰਦਾ ਆ ਅਤੇ ਅਸੀਂ ਵਾਜੇ 'ਤੇ ਗਾ ਦਿੰਦੇ ਹਾਂ, ਅਤੇ ਢਾਡੀ ਜਿਹੜੇ ਉਹ ਸਰੰਗੀ 'ਤੇ ਖੜ ਕੇ ਗਾ ਦਿੰਦੇ। ਫਰਕ ਇੰਨਾ ਕੀ? ਕੱਚੀ ਬਾਣੀ ਨਾ ਕਿਹਾ ਕਰੋ, ਇਹ ਕਿਹਾ ਕਰੋ ਵੀ ਇਹ ਧਾਰਨਾ ਆ ਬਸ। ਬਾਣੀ ਨਹੀਂ ਕੱਚੀ ਪੱਕੀ, ਬਾਣੀ ਤਾਂ ਸਦਾ ਹੀ ਪੱਕੀ ਆ ਪੂਰੇ ਸਤਿਗੁਰੂ ਦੀ। ਸਾਡੀਆਂ ਗੱਲਾਂ ਨੂੰ ਤੁਸੀਂ ਬਾਣੀ ਨਾਲ ਤਾਂ ਰਲਾਓ ਹੀ ਨਾ ਕਦੇ ਜ਼ਿੰਦਗੀ 'ਚ। ਬਾਣੀਆਂ ਸਿਰ ਬਾਣੀ ਹੈ, ਗਾਵੋ ਸਿੱਖ ਸਤਿਗੁਰ ਕੇ ਪਿਆਰਿਓ ਗਾਵੋ, ਤੇ ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ, ਤੇ ਧਾਰਨਾ ਕਿਵੇਂ ਰਲ ਜਾਣਗੀਆਂ ਉਹਦੇ ਨਾਲ? ਉਹਦੇ ਨਾਲ ਤਾਂ ਦੁਨੀਆਂ ਦਾ ਕੁਛ ਵੀ ਨਹੀਂ ਰਲ ਸਕਦਾ। ਤੁਰਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਟਾਈ, ਦਇਆਲ ਪੁਰਖ ਮਿਹਰਬਾਨਾ ਹਰ ਨਾਨਕ ਸੱਚ ਵਖਾਨਾ। ਹੁਣ ਸੁਣਿਓ, ਕਹਿੰਦੇ ਨੇ ਵਾਹ ਵਾਹ ਧੰਨ ਗੁਰੂ ਕਲਗੀਆਂ ਵਾਲੇ ਪਾਤਸ਼ਾਹ, ਇਹ ਕੌਮ ਤਾਂ ਕਰਜ਼ਾ ਲਾ ਹੀ ਨਹੀਂ ਸਕਦੀ ਮਹਾਰਾਜ। ਸੱਚਮੁੱਚ ਅੱਜ ਆਪਾਂ ਇੱਕ ਚੀਜ਼ ਲੈ ਜਾਈਏ ਨਾ ਅੱਜ ਦੇ ਦੀਵਾਨ ਚੋਂ, ਮੇਰੀ ਬੇਨਤੀ ਮੰਨ ਕੇ, ਗਰੀਬ ਦੀ ਬੇਨਤੀ ਹੈ ਤੁਹਾਡੇ ਮੂਹਰੇ। ਮੈਂ ਕੋਈ ਭੇਟਾ ਨਹੀਂ ਮੰਗਦਾ ਤੁਹਾਡੇ ਤੋਂ ਮੂੰਹ ਅੱਡ ਕੇ ਵੀ ਇੰਨੀ ਭੇਟਾ, ਅਸੀਂ ਤਾਂ ਕਹਿੰਦੇ ਹੁੰਦੇ ਹਾਂ ਬਸ ਖਰਚਾ ਖਰਚਾ ਤਾਂ ਦੇ ਦਿਆ ਕਰੋ ਭਾਈ, ਇੰਨਾ ਵੀ ਧੱਕਾ ਨਾ ਕਰਿਆ ਕਰੋ, ਤੁਹਾਡਾ ਵੀ ਫਰਜ਼ ਹੈ। ਰਾਗੀ ਸਿੰਘਾਂ ਦੀ ਮਿਹਨਤ ਦੇਣੀ ਚਾਹੀਦੀ ਹੈ, ਕੀਰਤਨੀਏ ਨੂੰ ਉਹਦਾ ਹੱਕ ਦੇਣਾ ਚਾਹੀਦਾ, ਪਰ ਹੱਕ ਨਜਾਇਜ਼ ਵੀ ਨਹੀਂ। ਹੁਣ ਕਈ ਕੀਰਤਨੀਏ ਮਾਫ਼ ਕਰਿਓ 51,000 ਲਈ ਜਾਂਦੇ ਆ ਇੱਕ ਘੰਟੇ ਦਾ, ਇਹ ਵੀ ਧੱਕਾ ਹੀ ਹੈ ਨਾ ਫਿਰ, ਜ਼ਿਆਦਾ ਹੈ ਤਾਂ ਕੀਰਤਨ ਹੀ ਹੈ ਨਾ ਫਿਰ। ਇਹਦਾ ਮਤਲਬ ਤੁਸੀਂ ਆਪਦੇ ਆਪ ਨੂੰ ਕੁਝ ਬਣ ਗਏ, ਤੁਸੀਂ ਹਾਈ ਫਾਈ ਹੋ ਗਏ, ਅਪਗ੍ਰੇਡ ਹੋ ਗਏ। ਕੀਰਤਨ ਨੂੰ ਕਿਰਤ ਨਾ ਬਣਾਈਏ, ਖਿਮਾ ਕਰਿਓ, ਕੀਰਤਨ ਨੂੰ ਕੀਰਤੀ ਰਹਿਣ ਦੇਈਏ, ਠੀਕ ਹੈ ਨਾ। ਜਦੋਂ ਇਹ ਸਾਡੀ ਕਿਰਤ ਬਣ ਜਾਏਗਾ ਨਾ, ਫਿਰ ਸਾਡੀ ਭਗਤੀ, ਸਾਡੀ ਸ਼ਕਤੀ, ਸਾਡਾ ਸਭ ਕੁਝ ਖਤਮ ਹੋ ਜਾਂਦਾ, ਕਿਉਂਕਿ ਉਦੋਂ ਅਸੀਂ ਇੱਕ ਤਨਖਾਹ ਲੈ ਰਹੇ ਹਾਂ ਓਨਲੀ, ਡਿਊਟੀ ਇਜ਼ ਡਿਊਟੀ। ਪਰ ਜਦੋਂ ਕੀਰਤੀ ਗਾਉਂਦਾ ਕੋਈ, ਤਾਂ ਫਿਰ ਉਹ ਅੰਦਰੋਂ ਭਿੱਜ ਕੇ ਗਾਉਂਦਾ, ਉਹ ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਏ, ਉਹ ਸਭ ਕੁਝ ਦੇਈ ਬੈਠਾ ਮਹਾਰਾਜ ਨੂੰ। ਫਰਕ ਹੈ ਨਾ ਫਿਰ, ਪ੍ਰੈਕਟੀਕਲ ਵਿੱਚ ਅਤੇ ਕਥਨੀ ਵਿੱਚ ਫਰਕ ਹੈ ਨਾ, ਕਥਨੀ ਅਤੇ ਕਰਨੀ ਵਿੱਚ। ਅਤੇ ਇਸ ਕਰਕੇ ਮਹਾਰਾਜ ਕਹਿੰਦੇ ਇੱਥੇ ਕਰਨੀ ਪ੍ਰਧਾਨ ਹੈ, ਬੋਲੋ ਕਥਨੀ ਪ੍ਰਧਾਨ। ਉਹ ਨੌਵੇਂ ਪਾਤਸ਼ਾਹ ਤੱਕ ਆਉਂਦੀਆਂ ਉਹ ਵਿਚਾਰਾਂ, ਚੌਥੇ ਪਾਤਸ਼ਾਹ ਪੰਜਵੇਂ ਪਾਤਸ਼ਾਹ ਨੇ ਕਿਹੜੀ ਦੇਣ ਦਿੱਤੀ? ਸਭ ਤੋਂ ਵੱਡਾ ਬੋਹਿਤ, ਬਾਣੀ ਦਾ ਬੋਹਿਤ, ਪੋਥੀ ਪਰਮੇਸ਼ਰ ਕਾ ਥਾਨ, ਬਾਣੀ ਗੁਰੂ, ਗੁਰੂ ਹੈ ਬਾਣੀ ਵਿੱਚ ਬਾਣੀ, ਬੋਲੋ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ ਗੁਰੂ। ਹੁਣ ਸੁਣੋ, ਕਈ ਸਵਾਲ ਕਰਦੀਆਂ ਸੰਗਤਾਂ ਵੀ, ਬਾਈ ਜੀ ਅਸੀਂ ਅੰਮ੍ਰਿਤ ਵੇਲੇ ਜਾਪ ਕਰਨ ਬੈਠੀ ਦਾ, ਅੱਜ ਅੰਮ੍ਰਿਤ ਵੇਲਾ ਹੀ ਲੈ ਕੇ ਜਾਣਾ ਅੱਜ ਦੇ ਦੀਵਾਨ ਚੋਂ ਆਪਾਂ, ਬੋਲੋ ਜੇ ਬਾਹਾਂ ਖੜੀਆਂ ਕਰਾਈਏ ਸਣੇ ਮੇਰੇ, ਤੇ ਮੇਰਾ ਖਿਆਲ ਬਹੁਤ ਛਾਂਟੇ ਜਾਣਗੇ ਜਿਨ੍ਹਾਂ ਦਾ ਅੰਮ੍ਰਿਤ ਵੇਲਾ 8 ਵਜੇ ਤੋਂ ਬਾਅਦ ਹੀ ਸ਼ੁਰੂ ਹੁੰਦਾ। ਉਦਾਂ ਠੀਕ ਹੈ, ਸਿੱਖ ਅਸੀਂ ਸਾਰੇ ਹੀ ਅਖਵਾਉਣੇ ਆ, ਪਰ ਗੁਰੂ ਸਾਹਿਬ ਕੀ ਕਹਿੰਦੇ ਆ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲ ਕੇ ਉਠ ਹਰ ਨਾਮ ਧਿਆ।
ਪਹਿਲੀ ਪਹਿਲੀ ਪੰਕਤੀ ਤੇ ਅਮਲ ਕੀਤਾ, ਆ ਜਾਓ ਜਿਹਨੇ ਰੱਸਾ ਟੱਪ ਕੇ ਆਉਣਾ। ਫਿਰ ਅਸੀਂ ਤਾਂ ਇੱਕ ਪੰਕਤੀ ਤੇ ਵੀ ਨਹੀਂ ਅਜੇ ਚੱਲੇ ਤੇ ਅਸੀਂ ਦੂਜਿਆਂ ਤੇ ਕਿੰਤੂ ਪਰੰਤੂ ਕਰਦੇ ਹਾਂ। ਆਪ ਨਾ ਦੇ ਚੁਰੂ ਭਰ ਪਾਣੀ ਤਹਿ ਨਿੰਦੇ ਜੇ ਗੰਗਾ ਆਨੀ। ਮਹਾਰਾਜ ਕਹਿੰਦੇ ਆਪ ਨਾ ਵੰਝੇ ਸੋਹਰੇ ਸਿੱਖ ਲੋਕ ਸੁਣਾਵੇ। ਆਪ ਕਦੇ ਸੋਹਰੇ ਗਈ ਨੀ ਤੇ ਲੋਕਾਂ ਨੂੰ ਮਤਾਂ ਦਿੰਦੀ ਫਿਰਦੀ। ਆਖੋ ਸਤਨਾ ਵਾਹ ਵਾਹ। ਇਹ ਤਾਂ ਜਿਨ੍ਹਾਂ ਨੇ ਨਿਭਾਈਆਂ ਨੇ ਨਾ ਦੁੱਖ ਸੁੱਖ ਤੇ ਆਪਣੇ ਮਾਲਕ ਨਾਲ, ਸੱਚੀਆਂ ਪ੍ਰੀਤਾਂ ਵਾਲੇ ਨਿਭਾ ਗਏ ਭਾਈ ਉਹ ਤਾਂ। ਤੇ ਧੰਨ ਗੁਰੂ ਤੇਗ ਬਹਾਦਰ ਜੀ ਨੇ ਜੇ 27 ਵਰੇ ਚੌਂਕੜਾ ਲਾਈ ਰੱਖਿਆ ਨਾ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ, ਫਿਰ ਉਹਨਾਂ ਨੇ ਉਸ ਮਰਦ ਅਗੰਬੜੇ ਨੂੰ ਫੇਰ ਜਨਮ ਦਿਵਾਉਣਾ ਸੀ। ਆਖੋ ਸਤਨਾ ਵਾਹਿਗੁਰੂ। ਇੰਨਾ ਤਪ ਤਾਂ ਕੀਤਾ ਕਿਉਂਕਿ ਉਹ ਅਗੰਮੀ ਸ਼ਕਤੀ ਨੇ ਆਉਣਾ ਸੀ ਦੁਬਾਰਾ, ਜਿਹਨੇ ਖਾਲਸਾ ਪੰਥ ਸਜਾਉਣਾ ਸੀ, ਜਿਹਨੇ ਇਸ ਧਰਤੀ ਤੇ ਜ਼ੁਲਮ ਦਾ ਨਾਸ ਕਰਕੇ ਜਾਣਾ ਸੀ, ਜਿਹਨੇ ਦੁਨੀਆਂ ਤੇ ਸਦਭਾਵਨਾ ਏਕਤਾ ਥਵਾਕ ਇੱਕ ਸਾਰਤਾ ਇੱਕ ਮਿਕਤਾ ਇੱਕ ਧਰਮ ਇੱਕ ਪੰਥ ਇੱਕ ਰਾਹ ਇੱਕ ਉਪਦੇਸ਼ ਸਾਰਿਆਂ ਲਈ ਜੀਵ ਜੰਤੂ ਨੂੰ ਸਭ ਨੂੰ ਬੋਲੋ ਵਾਹ ਵਾਹ ਵਾਹ। ਆਓ ਪੜ੍ਹੀਏ ਭਾਈ ਇੱਕ ਵਾਰੀ। ਤੇਰੀ ਮਹਿਮਾ ਦੀ ਆਵਾਜ਼ ਪਈ ਆਵੇ। ਗੱਜ ਕੇ ਬੋਲਿਆ ਕਰੋ, ਗੱਜ ਕੇ ਸ਼ੋਲ ਸੂਲ ਥੋੜੇ ਜੇ ਥੱਲੇ ਕਰੋ ਮੂੰਹ ਤੋਂ, ਆਵਾਜ਼ ਆਵੇ ਤੁਹਾਡੀ ਭਾਈ ਵੀ ਤੇ ਮਾਈ। ਤੇਰੀ ਮਹਿਮਾ ਦੀ ਆਵਾਜ਼ ਪਈ ਆਵੇ ਉੱਚੀਆਂ ਪਹਾੜੀਆਂ ਚੋਂ। ਤੇਰੀ ਮਹਿਮਾ ਦੀ ਆਵਾਜ਼ ਪਈ ਆਵੇ ਉੱਚੀਆਂ ਪਹਾੜੀਆਂ ਚੋਂ। ਵਾਹ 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 ਵਾਹ। ਉੱਚੀਆਂ ਪਹਾੜੀਆਂ ਚੋਂ ਵਾਹ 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 ਵਾਹ। ਉੱਚੀਆਂ ਪਹਾੜੀਆਂ ਚੋਂ ਵਾਹ ਵਾਹ। ਉੱਚੀਆਂ ਪਹਾੜੀਆਂ ਚੋਂ ਵਾਹ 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 ਵਾਹ। ਉੱਚੀਆਂ ਪਹਾੜੀਆਂ ਚੋਂ ਤੇਰੀ ਮਹਿਮਾ ਦੀ ਆਵਾਜ਼ ਪਈ ਉੱਚੀਆਂ ਪਹਾੜੀਆਂ ਚੋਂ। ਤੇਰੀ ਮਹਿਮਾ ਦੀ ਆਵਾਜ਼ ਪਈ ਆਵੇ ਉੱਚੀਆਂ ਪਹਾੜੀਆਂ ਚੋਂ। ਆਵਾਜ਼ ਪਈ ਆਵੇ ਉੱਚੀਆਂ ਪਹਾੜੀਆਂ ਚੋਂ ਤੇਰੀ ਮਹਿਮਾ ਦੀ ਆਵਾਜ਼। ਬੋਲਿਆ ਕਰੋ ਭਾਈ ਪਹਾੜੀਆਂ ਸਾਰੀ ਸੰਗਤ ਭੈਣਾਂ ਵੀ ਤੇਰੀ ਮਹਿਮਾ ਦੀ
बाबा बाबा उच्चियां पहाड़ियां जो प्यारे उच्चियां पहाड़ियां जो पहाड़ियां जन्म गुरांदा पटन शहर दा नंदपुर तेरे लाए जी संगते नंदपुर तेरे लाए आनंदपुर डेरे लाए जी संग दे आनंदपुर डेरे लाए पिता गुरादे तेक बहादर माता गुजरी जाए जी संग ते माता गुजरी जाए माता गुजरी जाए बोलो पिता गुरांदे तेक हेठ गुरांदे नीला कोड़ा हाथ विच बाज सोहाए जी संगते हाथ विच बाज सोहाए गुरांदे नीला घोड़ा हाथ विच बाज सजाए जी संगते हाथ विच गुरादे पंज प्यारे छेवें आप सजाए जी संगते छेवें आप सजाए गुरादे पंज प्यारे छेवें आप सजाए जी संगते छेवें नाल गुरादे देखो कैसा हसदा वसदा परिवार महाराज दा बड़ा मोह होएगा प्यार होएगा किलकारियां वजदियां होणगियां रौनकां लगियां होणगियां चारे लाल गुरु साहिब दे देखो किड्डा सोहणा उह फिल्म बणी है जिहड़ी जिहदे विच उह चार साहिबजादे कीर्तन करदे विखाए आ ना किन्ना सोहणा उह एनीमेटिड फिल्म बनाई है जिहड़ी वैल डन बड़ा सोहणा काम कीता मेरे वीरां ने भरावां ने उहदे नाल सोहणा मैसेज आ रिहा हुण सुणियो ਜਦੋਂ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣ ਲੱਗਦੇ ਹਾਂ ਤਾਂ ਸਵਾਲ ਉੱਠਦਾ ਵੀ ਸਾਡਾ ਮਨ ਨਹੀਂ ਜੁੜਦਾ ਤੁਹਾਡਾ ਮਨ ਹੈਗਾ ਇਹ ਸਵਾਲ ਹੈਗਾ ਤੁਹਾਡੇ ਅੰਦਰ ਹੈ ਨਾ ਵੀ ਬਾਣੀ ਪੜ੍ਹੀਏ ਜੀ ਮਨ ਨਹੀਂ ਲੱਗਦਾ ਕਹਿੰਦੇ ਹਾਂ ਨਾ ਆਪਾਂ ਬਹਾਨਾ ਸੁਣ ਲਓ ਬਹਾਨਾ ਪਤਾ ਕਿਵੇਂ ਸਾਡੇ ਘਰੇ ਜਿਹਨੂੰ ਜ਼ਿੰਦਗੀ 'ਚ ਤੁਸੀਂ ਸਭ ਤੋਂ ਵੱਧ ਰੋਲ ਮਾਡਲ ਆਪਣਾ ਮੰਨਿਆ ਅਤੇ ਸਭ ਤੋਂ ਵਧੀਆ ਤੁਸੀਂ ਜਿਹਨੂੰ ਦਿਲ ਤੋਂ ਵੀ ਵੱਧ ਹੱਦੋਂ ਪਰੇ ਪਿਆਰ ਕਰਦੇ ਹੋ ਜਿਹਦੇ ਨਾਲ ਤੁਹਾਡੇ ਘਰ ਉਹ ਆ ਜੇ ਤੁਸੀਂ ਉਹਦੇ ਕੋਲ ਬੈਠੇ ਹੋਵੋ ਖੁੱਲ੍ਹ ਕੇ ਤੁਹਾਡਾ ਦਿਲ ਕਰਦਾ ਜੋ ਮੈਂ ਗੱਲਾਂ ਕਰਾਂ ਅਤੇ ਤੁਹਾਨੂੰ ਕੋਈ ਬਾਹਰੋਂ ਆਵਾਜ਼ ਮਾਰੇ ਵੀ ਗੱਲ ਸੁਣੀ ਯਾਰ ਇੱਧਰ ਆਈ ਮੈਂ ਆਪਾਂ ਕੰਮ ਜਾ ਕੇ ਆਉਣਾ ਦੱਸੋ ਭਾਈ ਮੈਨੂੰ ਤੁਹਾਨੂੰ ਚੰਗਾ ਲੱਗੂਗਾ ਨਹੀਂ ਨਾ ਬੁਰਾ ਲੱਗੂਗਾ ਨਾ
ਬੋਲੋ। ਤੇ ਜਦੋਂ ਤੂੰ ਗੁਰਬਾਣੀ ਪੜ੍ਹ ਰਿਹਾ ਹੁੰਦਾ ਨਾ ਸਿੱਖਾ, ਜਾਂ ਸਿਮਰਨ ਵਾਹਿਗੁਰੂ ਦਾ ਕਰ ਰਿਹਾ ਹੁੰਦਾ, ਉਦੋਂ ਫਿਰ ਬਾਣੀ ਗੁਰੂ, ਗੁਰੂ ਹੈ ਬਾਣੀ, ਉਦੋਂ ਤੇਰੇ ਕੋਲ ਗੁਰੂ ਬੈਠਾ ਹੁੰਦਾ ਹੈ। ਆਖੋ ਸਤਨਾਮ। ਜਾਂ ਇਹ ਕਹਿ ਲਾ ਤੂੰ ਉਸ ਵੇਲੇ ਗੁਰੂ ਦੇ ਕੋਲ ਬੈਠਾ ਹੁੰਦਾ। ਤੇ ਜੇ ਤੇਰੇ ਕੋਲ ਗੁਰੂ ਬੈਠਾ ਹੋਵੇ ਤੇ ਤੂੰ ਛੱਡ ਕੇ ਜਾ ਸਕਦਾ? ਬੋਲੋ। ਜੇ ਗੁਰੂ ਰਾਮਦਾਸ ਪਿਤਾ ਬੈਠੇ ਹੁਣ, ਤੁਸੀਂ ਜਾਓਗੇ ਭਾਈ ਛੱਡ ਕੇ? ਬੈਠੇ ਰਹੋਗੇ ਨਾ ਨਾਲ ਲੱਗ ਕੇ? ਤੇ ਜਦੋਂ ਅੰਮ੍ਰਿਤ ਵੇਲੇ ਜਪਜੀ ਸਾਹਿਬ ਦਾ ਪਾਠ ਕਰਦੇ ਹੋ, ਉਦੋਂ ਗੁਰੂ ਨਾਨਕ ਸਾਹਿਬ ਨੂੰ ਕਿਵੇਂ ਛੱਡ ਕੇ ਭਜਦਾ ਮਨ? ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹਿ ਸੇਵਕ ਜਨਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਜਿਹੜੇ ਕਹਿੰਦੇ ਆ ਨਾ ਮੇਰਾ ਮਨ ਨਹੀਂ ਲੱਗਦਾ, ਮੈਂ ਉਹਨਾਂ ਨੂੰ ਕਹਿੰਦਾ ਮਨ ਕਿਵੇਂ ਨਹੀਂ ਲੱਗਦਾ, ਕਿਉਂਕਿ ਤੁਸੀਂ ਅਜੇ ਕਦਰ ਹੀ ਨਹੀਂ ਜਾਣੀ ਗੁਰਬਾਣੀ ਦੀ। ਆਖੋ ਸਤਨਾਮ। ਸਾਈ ਨਾਮ ਅਮੋਲ, ਕੀ ਮਨਾ ਕੋਈ ਜਾਣ ਦੋ। ਐਂ ਕਹਿਣਾ ਸੌਖਾ ਲੱਗਦਾ ਨਾ ਵਾਹਿਗੁਰੂ ਜੀ, ਸੌਖਾ ਲੱਗਦਾ ਨਾ, ਪਰ ਇਹਨੂੰ ਡੀਪਲੀ ਅੰਦਰੋਂ ਨਿਰਮਲ ਸ਼ੁੱਧ ਭਾਵਨਾ ਨਾਲ, ਨਿਸਵਾਰਥ ਹੋ ਕੇ, ਨਿਸ਼ਕਾਮਤਾ ਨਾਲ ਕਹਿਣਾ, ਉਹ ਵੱਡੀ ਚੀਜ਼ ਹੈ। ਵਾਹਿਗੁਰੂ ਤਾਂ ਦੁਨੀਆ ਜਪਦੀ ਹੈ, ਪਰ ਮਤਲਬ ਲਈ ਜਪਿਆ ਕੋਈ ਫਾਇਦਾ ਨਹੀਂ ਹੈ। ਉਹ ਤਾਂ ਮਤਲਬ ਦਾ ਹੈ, ਲੋੜ ਦਾ ਹੈ, ਆਪਣੇ ਕਿਸੇ ਮਤਲਬ ਲਈ ਹੈ। ਮਤਲਬ ਤੋਂ ਉੱਚੇ ਉੱਠ ਕੇ ਪ੍ਰੀਤ ਨਿਭਦੀ ਹੈ। ਬੋਲੋ। ਜਿਨ ਪ੍ਰੇਮ ਕੀਓ ਤਿਨਹੀਂ ਪ੍ਰਪਾਇਓ। ਤੇ ਪ੍ਰੇਮ ਕੀ ਹੁੰਦਾ ਹੈ? ਜਿਹਦੇ ਵਿੱਚ ਮੰਗਣਾ ਤਾਂ ਹੈ ਹੀ ਨਹੀਂ, ਵਾਰਨਾ ਹੀ ਹੈ ਆਪਦਾ ਸਭ ਕੁਛ। ਜੇ ਤੁਸੀਂ ਕਿਸੇ ਨੂੰ ਪ੍ਰੇਮ ਕਰਦੇ ਹੋ, ਜੇ ਉਹਨੂੰ ਮਹਿੰਗੀ ਲੋਈ ਦਿੰਦੇ ਹੋ ਤੇ ਉਹ ਤੋਂ ਕਹਿੰਦੇ ਹੋ ਵੀ ਇੰਨੇ ਪੈਸੇ ਦੇਵੇ, ਤੁਸੀਂ ਕਹਿੰਦੇ ਯਾਰ ਤੇਥੋਂ ਜਾਨ ਕੁਰਬਾਨਾ ਚੱਕ, ਕਿੱਡੀ ਕੁ ਚੀਜ਼ ਹੈ। ਠੀਕ ਹੈ ਨਾ, ਜਿੱਥੇ ਪਿਆਰ ਹੁੰਦਾ ਉੱਥੇ ਮੁੱਲ ਨਹੀਂ ਦੇਖੇ ਜਾਂਦੇ। ਤੁਹਾਡੇ ਪਿਆਰ ਵਾਲੇ ਨੂੰ ਕੋਈ ਕੁੱਟਦਾ ਹੋਵੇ ਰਸਤੇ ਵਿੱਚ, ਮਾਫ਼ ਕਰਿਓ, ਤੁਸੀਂ ਉਦੋਂ ਇਹ ਦੇਖੋਗੇ ਵੀ ਮੇਰੇ ਬੱਚੇ ਰੁੱਲ ਜਾਣਗੇ ਜਾਂ ਮੇਰੀ ਘਰ ਵਾਲੀ ਰੁੱਲ ਜੂਗੀ ਪਿੱਛੇ। ਤੁਸੀਂ ਤਾਂ ਕਹੋਗੇ ਵੀ ਮੈਂ ਪਹਿਲਾਂ ਉਹਨੂੰ ਛਡਾਵਾਂ ਤੇ ਉਹਨਾਂ ਨੂੰ ਭੰਨਾ ਜਿਹੜੇ ਉਹਨੂੰ ਚਿੰਬੜੇ ਹੋਏ। ਇਹੀ ਕਰੋਗੇ ਨਾ, ਕਿਉਂਕਿ ਜਿੱਥੇ ਪ੍ਰੇਮ ਹੁੰਦਾ ਉੱਥੇ ਆਪਣਾ ਭਾਵ ਖਤਮ ਹੋ ਗਿਆ ਹੁੰਦਾ। ਆਖੋ ਸਤਨਾਮ। ਤਾਂਹੀਓ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਜਿਨ ਪ੍ਰੇਮ ਕੀਓ ਤਿਨਹੀਂ ਪ੍ਰਪਾਇਓ। ਤਾਂਹੀਓ ਮਹਾਰਾਜ ਨੇ ਕਿਹਾ ਨਾ ਕਹਾਂ ਭਇਓ ਜੋ ਦਊ ਲੋਚਨ ਮੂੰਦ ਕਹਿ, ਬੈਠ ਰਹੇ ਹੋ ਬਕ ਧਿਆਨ ਲਗਾਇਓ। ਕਹਿੰਦੇ ਜੇ ਅੱਖਾਂ ਬੰਦ ਹੈ ਤੇ ਕਹਿ ਰਿਹਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਅੰਦਰ ਚੱਲਦਾ ਹੈ ਕਨੇਡਾ ਦਾ ਵੀਜ਼ਾ, ਆਸਟ੍ਰੇਲੀਆ ਦਾ ਵੀਜ਼ਾ, ਅਮੈਰੀਕਾ ਦੀ ਸਿਟੀਜ਼ਨਸ਼ਿਪ, ਡਾਲਰ, ਸੋਹਣੀ ਜਨਾਨੀ ਮਿਲ ਜੇ ਮੈਨੂੰ, ਇਸਤਰੀ ਮਿਲ ਜੇ ਮੈਂ ਵਿਆਹ ਕਰਾ ਲਾਂ, ਅੰਦਰ ਇਹ ਕੁਝ ਚੱਲਦਾ ਹੈ। ਤਾਂ ਕਹਿੰਦੇ ਬਸ ਇਹੀ ਹੈ। ਬੀਬੀਆਂ ਵੀ ਕਹਿੰਦੀਆਂ ਹੋਣਗੀਆਂ ਵੀ ਮੈਨੂੰ ਬਾਹਰਲਾ ਮੁੰਡਾ ਮਿਲ ਜੇ ਜਿਹੜਾ ਮੈਨੂੰ ਅਮਰੀਕਾ ਲੈ ਜੇ। ਨਾਈਨਟੀ ਤਾਂ ਕਹਿੰਦੀਆਂ ਹੀ ਹੈ, 5% ਹੀ ਹੁਣ ਤਾਂ। ਪਰ ਇੱਕ ਬੇਨਤੀ ਦਾਸ ਹਰੇਕ ਦੀਵਾਨ 'ਚ ਕਰਦਾ ਹੁੰਦਾ, ਭਾਵੇਂ ਮੈਨੂੰ ਤੁਸੀਂ ਮਾੜਾ ਹੀ ਬੋਲਿਓ, ਦਾਸ ਨੇ ਵੀ ਅੱਧੀ ਕੁ ਦੁਨੀਆ ਘੁੰਮੀ ਆ, ਪਰ ਇੱਕ ਬੇਨਤੀ ਸੁਣ ਲਿਓ, ਆਪਦਾ ਘਰ ਨਾ ਗਵਾ ਲਿਓ, ਆਪਦਾ ਵਤਨ ਨਾ ਗਵਾ ਲਿਓ, ਆਪਦਾ ਘਰ ਨਾ ਗਵਾ ਲਿਓ, ਆਪਦੀ ਜ਼ਮੀਨ ਨਾ ਗਵਾ ਲਿਓ। ਸਿੰਘੋ ਮਾਤਾ ਜੀ ਤੁਹਾਡਾ ਭਲਾ ਹੋ ਜੀ। ਮਾਤਾ ਜੀ ਮੱਥਾ ਨਹੀਂ ਟੇਕੀਦਾ, ਮੱਥਾ ਗੁਰੂ ਸਾਹਿਬ ਨੂੰ ਟੇਕੀਦਾ। ਮੂਵੀ ਬਣਦੀ ਆ ਮੁੜ ਕੇ ਮੇਰੇ ਮਗਰ ਤਾਂ ਉਦੋਂ ਹੀ ਪੈ ਜਾਂਦੇ, ਨੀਲੇ ਵਾਲਾ ਰੌਲਾ ਅੱਗੇ ਚੱਕੀ ਫਿਰਦੇ ਆ। ਮੈਂ ਹੁਣ ਕੋਟ ਵੀ ਨਾ ਨੀਲਾ ਹੀ ਪਾਲ ਲੱਗ ਗਿਆ, ਮੈਂ ਕਿਹਾ ਹੁਣ ਨੀਲਾ ਰੰਗ ਰੱਖਿਆ ਹੀ ਕਰ, ਕਈ ਜਾਣਦੇ। ਉਹ 12 ਸਾਲ ਪੁਰਾਣੀ ਗੱਲ ਕੱਢ ਕੇ ਕਿਸੇ ਨੇ ਸਟੋਰੀ ਬਣਾਤੀ ਮੁੱਦਾ। ਉਹ ਫਿਰ ਜਦੋਂ ਇੱਦਾਂ ਮੱਥਾ ਟੇਕ ਗਈ ਮਾਤਾ, ਤਾਂ ਪ੍ਰੇਮ ਵਿੱਚ ਰੱਖ ਕੇ ਗਈ ਮਾਇਆ ਨਾਲੇ ਮੱਥਾ ਟੇਕ ਗਈ। ਫਿਰ ਮੂਵੀ ਬਣਦੀ, ਅਗਲਾ ਕਹੂਗਾ ਸਾਧ ਮੱਥੇ ਟਕਾਉਂਦੇ ਹਜ਼ੂਰੀ 'ਚ ਬਿਠਾ ਕੇ, ਐਂ ਕਹਿਣਾ। ਹੁਣ ਅਸੀਂ ਤਾਂ ਬਥੇਰਾ ਰੋਕੀ ਦਾ ਹੱਥ ਬੰਨੀ ਦੇ ਵੀ ਨਾ ਭਾਈ, ਨਹੀਂ ਹਟਦੇ ਫਿਰ ਕੀ ਕਰਿਆ ਜਾਵੇ।
ਪਹਿਲਾਂ ਆਪ ਹੀ ਮੱਥੇ ਟੇਕ ਲੈਂਦੇ ਹੋ, ਫਿਰ ਮੁੜ ਕੇ ਜਲੂਸ ਕੱਢ ਦਿੰਦੇ ਹੋ, ਆਪ ਹੀ ਪਹਿਲਾਂ ਸਰੋਪੇ ਪਾ ਦਿੰਦੇ ਹੋ, ਫਿਰ ਉਹਦੇ ਨਾਲ ਹੀ ਗੱਲ ਘੁੱਟ ਦਿੰਦੇ ਹੋ ਇੱਦਾਂ ਘੁੱਟ ਕੇ। ਪਹਿਲਾਂ ਸਰੋਪਾ ਪਾਤਾ ਫਿਰ ਗੱਲ ਘੁੱਟ, ਤੂੰ ਉੱਧਰੋਂ ਖਿੱਚ ਤੂੰ ਉੱਧਰੋਂ ਬਸ। ਇਹ ਗਲਤ ਰੱਖਿਆ ਬੈਗ, ਤੁਸੀਂ ਬੈਗ ਉੱਥੇ ਰੱਖੋ ਨਾ ਮੂਹਰੇ ਗੁਰੂ ਸਾਹਿਬ ਦੀ ਗੋਲਕ ਦੇ ਕੋਲ। ਨਾਲੇ ਸੱਚੀ ਗੱਲ ਤਾਂ ਮੈਂ ਤਾਂ ਸੱਚੀ ਗੱਲ ਕਹਿੰਦਾ ਹੁੰਦਾ, ਗੁਰੂ ਸਾਹਿਬ ਨੂੰ ਤਾਂ ਲੋੜ ਹੀ ਨਹੀਂ ਭੇਟਾ ਦੀ, ਮਹਾਰਾਜ ਨੂੰ ਤਾਂ, ਮਹਾਰਾਜ ਤਾਂ ਪ੍ਰੇਮ ਦੇ ਕਰਕੇ ਤੁਹਾਡੇ ਦਰਸ਼ਨ ਦੇਣ ਆਏ ਤੁਹਾਨੂੰ, ਅਤੇ ਭੇਟਾ ਦੀ ਲੋੜ ਤਾਂ ਪ੍ਰਬੰਧਕਾਂ ਨੂੰ ਹੈ, ਸਾਨੂੰ ਹੈ, ਆਹ ਲੋੜ ਹੈ ਸਮਾਨ ਵਾਸਤੇ, ਮਟੀਰੀਅਲ ਵਾਸਤੇ ਮਾਇਆ ਦੀ ਲੋੜ ਹੈ। ਇਹ ਵੀ ਮਟੀਰੀਅਲ ਹੀ ਹੈ ਜਿਹਨੂੰ ਆਪਾਂ ਪੈਸਾ ਕਹਿ ਦਿੰਦੇ ਹਾਂ, ਹੈ ਮਟੀਰੀਅਲ ਹੀ ਹੈ। ਜਿਹੜੇ ਪੁਰਾਣੇ ਨੋਟ ਖਤਮ ਹੋ ਗਏ ਉਹ ਮਟੀਰੀਅਲ ਹੀ ਹੈ, ਕੌਡੀਓ ਖੋਟੇ ਹੋਏ ਗਏ ਜਿਹੜੇ ਉਹ। ਇੱਕ ਗੱਲ ਤਾਂ ਮੈਨੂੰ ਚੰਗਾ ਲੱਗਦਾ ਕਈ ਵਾਰੀ, ਮਾਫ਼ ਕਰਿਓ ਮੇਰੀ ਸੋਚ ਹੈ, ਵੀ ਜਿਹੜਾ ਇੱਕ ਝਟਕੇ ਜਿਹੇ 'ਚ ਖਤਮ ਕਰਤੇ ਨਾ ਨੋਟ ਰਾਤ ਨੂੰ 12 ਵਜੇ, ਉਹ ਹੈ ਤਾਂ ਚੰਗਾ ਵੀ ਇੱਕ ਕਿਸਮ ਦਾ। ਇਹਦੇ ਨਾਲ ਪਤਾ ਕੀ ਹੋਇਆ, ਜਿਨ੍ਹਾਂ ਕੋਲ ਬਹੁਤੇ ਹਰਾਮ ਦੇ ਇਕੱਠੇ ਹੋਏ ਸੀ ਉਹ ਵੀ ਸੁਧਰ ਗਏ, ਅਤੇ ਦੂਜੇ ਹੁਣ ਅਗਲੇ ਉਹਨੇ ਕੀ ਖਾਂਦੇ, ਉਹਨੇ ਕੀ ਬਚਾਉਂਦੇ, ਉਹਨੇ ਕੀ ਜੋੜਦੇ, ਪਤਾ ਵੀ ਇਹਦਾ ਕਿੱਦੇ ਦਿਮਾਗ ਘੁੰਮ ਕੇ ਅੱਧੀ ਰਾਤ ਫੇਰ ਇਹਨੇ ਛੱਡ ਪੈਣਾ। ਅਗਲਾ ਕਹਿੰਦਾ ਬਸ ਹੁਣ ਖਾਵੇ ਖਰਚਾ, ਰਲ ਮਿਲ ਭਾਈ ਤੋਟ ਨਾ ਆਵੇ। ਕਹਿੰਦੇ ਖਾ ਲਓ ਖਰਚ ਲਓ ਹੰਢਾ ਲਓ, ਇਹਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਨੇ ਫੇਰ ਕਹਿ ਦੇਣਾ ਵੀ 1000 ਦਾ ਵੀ ਬੰਦ, ਹੁਣ 2000 ਦਾ ਵੀ ਬੰਦ। ਹੈ ਵੀ ਸਹੀ ਹੈ, ਇਹ ਤਾਂ ਨੋਟਾਂ ਦੀ ਗੱਲ ਹੈ ਨਾ, ਇਹ ਤਾਂ ਨੋਟਾਂ ਦਾ ਭਰੋਸਾ ਨਹੀਂ ਨਾ। ਫਿਰ ਵੀ ਰਾਤ ਨੂੰ 12 ਵਜੇ ਕਹੇਗਾ, ਫਿਰ ਵੀ ਇੱਕ ਅੱਧਾ ਘੰਟਾ ਜਾਂ 2 ਦਿਨ ਦੇਏਗਾ, ਤੇ ਮਾਫ ਕਰਿਓ ਜਮਾਂ ਨੇ ਤਾਂ ਸਕਿੰਟ ਨਹੀਂ ਦੇਣਾ ਤੈਨੂੰ, ਆਖੋ ਸਤਨਾਮ। ਮੌਤ ਦੇ ਫਰਿਸ਼ਤੇ ਨੇ ਤੈਨੂੰ ਇੱਕ ਸਕਿੰਟ ਨਹੀਂ ਦੇਣਾ, ਇੱਕ ਸਕਿੰਟ ਵੀ, ਉਹ ਤਾਂ ਬੈਠਾ ਹੈ ਬਸ ਬਿੱਲਾ। ਆਪਾਂ ਚੂਹੇ ਵਾਂਗੂ ਖੁੱਡ 'ਚ ਵੜੇ ਹੋਏ ਹਾਂ, ਤੇ ਬਿੱਲਾ ਸਹਿ ਲਾ ਕੇ ਬੈਠਾ ਹੈ। ਮਾਨਸ ਬਪਰਾ ਮੂਸਾ ਕੀਨੋ, ਨੀਚ ਬਿਲਈਆ ਖਈਏ ਰੇ, ਧਨਵੰਤਾ ਅਨਿਰਧਨ ਮਾਨੀ ਤਾਂ ਕੀ ਕਛੂ ਨਾ ਕਾਨੀ ਰੇ, ਰਾਜਾ ਪਰਜਾ ਸਮ ਕਰ ਮਾਰੇ ਐਸੋ ਕਾਲ ਵਿਡਾਨੀ ਰੇ। ਇਹ ਕਾਲ ਐਸਾ ਹੈ, ਸਾਡੇ ਤ੍ਰਿਹਮਣ ਦੇਹਰੀ ਚੱਲੇ ਪਾਣੀ ਅੰਨ, ਆਇਓ ਬੰਦਾ ਦੁਨੀ ਵਿੱਚ ਵੱਤ ਅਸੂਣੀ ਬੰਨ, ਸਾਡੇ ਤ੍ਰਿਹਮਣ ਦੇਹਰੀ ਚੱਲੇ ਪਾਣੀ ਅੰਨ। ਅੱਗੇ ਕੀ ਆਖਿਆ, ਕਹਿੰਦੇ ਮਲਕਲ ਮੌਤ ਜਾਂ ਆਵਸੀ ਸਭ ਦਰਵਾਜ਼ੇ ਭੰਨ, ਤਿੰਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ। ਕਹਿੰਦੇ ਵੇਖੋ ਬੰਦਾ ਚੱਲਿਆ ਚੌਂ ਜਣਿਆਂ ਦੇ ਕੰਨ, ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਤਾਂ ਦਰ ਗਿਆ ਵੇ। ਚੰਗੇ ਅਮਲ ਕਮਾਉਣੇ ਹਨ, ਵੈਰ ਵਿਰੋਧ ਨਹੀਂ ਕਿਸੇ ਨਾਲ ਰੱਖਣਾ, ਇੱਕ
ਕਬੂਤਰ ਪਾਣੀ ਦੀ ਸਿੱਖੀ ਸਨ ਜਿਹੜੀ ਪੱਥਰ ਦੀ ਮੂਰਤ ਹੈ ਉਹ ਪੱਥਰ ਦੀ ਹੈ ਉਹ ਬੋਲ ਨਹੀਂ ਸਕਦੀ ਤੇ ਤਸਵੀਰ ਤੇ ਬੜਾ ਕੁਝ ਦਿਖਾਇਆ ਜਾ ਸਕਦਾ ਹੈ ਇੱਕ ਤਸਵੀਰ ਦੇ ਵਿੱਚ ਕਈ ਚੀਜ਼ਾਂ ਪੇਸ਼ ਕੀਤੀਆਂ ਜਾ ਸਕਦੀਆਂ ਤਸਵੀਰ ਪੱਥਰ ਤੇ ਤਾਂ ਇੱਕ ਬੋਤੀ ਬਣੇਗਾ ਵੱਧ ਤੋਂ ਵੱਧ ਦੋ ਚਾਰ ਚੀਜ਼ਾਂ ਬਣਾ ਦਿਓ ਕੋਈ ਦਸ ਬਣਾ ਦਿਓ ਤੇ ਇੱਕ ਤਸਵੀਰ ਵਿੱਚ ਤੁਸੀਂ ਸਾਰੀ ਦੁਨੀਆਂ ਦਿਖਾ ਸਕਦੇ ਸਾਰੀ ਮੂਰਤ ਨਹੀਂ ਪੱਥਰ ਦੀ ਮੂਰਤ ਬੁੱਤ ਨਹੀਂ ਬੋਲਦਾ ਪਰ ਇੱਕ ਤਸਵੀਰ ਜ਼ਰੂਰ ਬੋਲ ਰਹੀ ਹੈ ਬੋਲੋ ਦੇਖ ਲਓ ਪ੍ਰੈਕਟੀਕਲ ਜਿਹੜੇ ਸਕੂਲਾਂ ਵਿੱਚ ਬੱਚੇ ਪੜ੍ਹਾਉਂਦੇ ਆ ਤੇ ਕੀ ਤਸਵੀਰ ਹੀ ਹੈ ਨਾ ਤਸਵੀਰ ਤੇ ਏ ਫੋਰ ਐਪਲ ਲਿਖਿਆ ਫੋਟੋ ਹੀ ਹੈ ਸਾਡੇ ਵੱਡੇ ਬਜ਼ੁਰਗ ਪੂਰਵ ਅੱਜ ਇੱਕ ਪੋਤਾ ਆਪਣੀ ਦਾਦੀ ਨੂੰ ਪੁੱਛਦਾ ਵੀ ਮੇਰਾ ਬਾਪੂ ਮੇਰੇ ਜਨਮ ਤੋਂ ਪਹਿਲਾਂ ਚੜ੍ਹਾਈ ਕਰ ਗਿਆ ਸੀ ਬੇਬੇ ਮੈਨੂੰ ਬਾਪੂ ਵਿਖਾ ਉਹ ਕਹਿੰਦੀ ਪੁੱਤ ਮੈਂ ਲੱਭਦੀ ਹਾਂ ਸੰਦੂਕ 'ਚ ਕੋਈ ਫੋਟੋ ਪਈ ਹੋਈ ਤੇ ਜਦੋਂ ਫੋਟੋ ਲਿਆਉਂਦੀ ਹੈ ਕਹਿੰਦੀ ਇਹੋ ਜਿਹਾ ਸੀ ਤੇਰਾ ਬਾਪੂ ਉਹ ਕੀ ਕਹਿੰਦਾ ਬਾਪੂ ਮੈਂ ਵੀ ਬਾਪੂ ਵਰਗੀ ਪੱਗ ਬੰਨਾਂਗਾ ਮੈਂ ਵੀ ਬਾਪੂ ਵਾਂਗੂ ਮੁੱਛਾਂ ਰੱਖਾਂਗਾ ਆਉਂਦੀਆਂ ਨਾ ਉਹ ਪਿਆਰੇ ਉਹ ਤਸਵੀਰਾਂ ਮਾੜੀਆਂ ਨਹੀਂ ਜਿਹੜੀਆਂ ਫੋਟੋਆਂ ਨੇ ਇਹ ਬਾੜੀਆਂ ਨਹੀਂ ਕਿਉਂਕਿ ਇੱਕ ਤਸਵੀਰ ਤੁਹਾਨੂੰ ਤੁਹਾਡੇ ਅਸਲ ਨਾਲ ਜੋੜਨ ਵਿੱਚ ਸਮਰੱਥ ਹੋ ਸਕਦੀ ਹੈ ਆਖੋ ਸਤਨਾਮ ਜੇ ਗੁਰੂ ਨਾਨਕ ਸਾਹਿਬ ਦੀ ਤਸਵੀਰ ਹੈ ਉਹਨਾਂ ਦਾ ਚਿਹਰਾ ਉਹਨਾਂ ਦਾ ਦਾੜਾ ਉਹਨਾਂ ਦੀ ਦਸਤਾਰ ਉਹਨਾਂ ਦਾ ਦੁਬਾਲਾ ਉਹਨਾਂ ਦਾ ਚੋਲਾ ਜਾਂ ਉਹਨਾਂ ਦੇ ਵਸਤਰ ਜਾਂ ਉਹਨਾਂ ਦੇ ਹੱਥ ਵਿੱਚ ਕਹੀ ਜਾਂ ਉਹਨਾਂ ਦੇ ਹੱਥ ਵਿੱਚ ਮਾਲਾ ਜਾਂ ਉਹਨਾਂ ਦੇ ਹੱਥ ਵਿੱਚ ਸਿਮਰਨ ਜਾਂ ਉਹਨਾਂ ਦੇ ਹੱਥ ਵਿੱਚ ਗੁਰਬਾਣੀ ਦੀ ਪੋਥੀ ਦੇ ਕੇ ਤੁਸੀਂ ਕਿੰਨਾ ਕੁਛ ਸਿੱਖ ਸਕਦੇ ਹੋ ਇੱਕ ਵਾਰ ਬਾਬਾ ਈਸ਼ਰ ਸਿੰਘ ਜੀ ਤੇ ਦੀਵਾਨਾਂ ਵਿੱਚ ਬਾਬਾ ਜੀ ਨੇ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਪਹਿਲੇ ਦਿਨੋਂ ਹੀ ਮੇਨ ਹੈ ਨਾਨਕਸਰ ਦੀ ਮਰਿਆਦਾ ਬਹੁਤ ਵੱਡੀ ਗੁਰੂ ਸਾਹਿਬ ਨੂੰ ਹਾਜ਼ਰ ਮੰਨਦੇ ਨੇ ਪ੍ਰਗਟ ਗੁਰਾਂ ਕੀ ਦੇਹ ਮੰਨਦੇ ਤੇ ਬਾਬਾ ਜੀ ਨੇ ਉੱਥੇ ਦੀਵਾਨ ਲਾਏ ਤੇ ਅੰਮ੍ਰਿਤ ਵੀ ਛਕਾਇਆ ਤੇ ਲੰਮੇ ਜੱਟਪੁਰੇ ਦੇ ਸਰਦਾਰ ਸਨ ਸਰਦਾਰ ਬਲਵੀਰ ਸਿੰਘ ਪ੍ਰਿੰਸੀਪਲ ਬਲਵੀਰ ਸਿੰਘ ਤੇ ਉਹ ਵੀ ਬਾਬਾ ਈਸ਼ਰ ਸਿੰਘ ਜੀ ਕਲੇਰਾਂ ਵਾਲੇ ਆਏ ਹੋਏ ਨੇ ਇਹ ਸਨ 1955 ਦੇ ਇਰਦ ਗਿਰਦ ਦੀ ਬਾਤ ਹੈ ਦੋ ਚਾਰ ਸਾਲ ਪਹਿਲਾਂ ਕੀ ਬਾਅਦ ਵਿੱਚ 55 ਦੀ ਤੇ ਬਲਵੀਰ ਸਿੰਘ ਜਵਾਨ ਹੈ ਆਪਦੇ ਪਿਤਾ ਨੂੰ ਕਹਿੰਦਾ ਮੈਂ ਨਹੀਂ ਸਾਧਾਂ ਦੇ ਗੋਡੇ ਹੱਥ ਲਾਉਂਦਾ ਜਾ ਕੇ ਐਵੇਂ ਤੁਸੀਂ ਬਹਿ ਜਾਂਦੇ ਜੇ ਮੂਹਰੇ ਕੱਟੜ ਜਾਏ ਕਹਿੰਦਾ ਨਾਲੇ ਇਹ ਤਾਂ ਨਾਨਕ ਸਰੀਏ ਤਾਂ ਫੋਟੋਆਂ ਨੂੰ ਵੀ ਮੱਥੇ ਟਿਕਾਉਂਦੇ ਆ ਗੁਰੂ ਨਾਨਕ ਸਾਹਿਬ ਦੀ ਤਸਵੀਰ ਲਾਈ ਹੁੰਦੀ ਨਾ ਵੱਡੀ ਸਰੂਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਿਛਲੇ ਪਾਸੇ ਨਾ ਨਾਨਕਸਰ ਵਿੱਚ ਗੁਰੂ ਨਾਨਕ ਸਾਹਿਬ ਦਾ ਤਸਵੀਰ ਜ਼ਰੂਰ ਹੁੰਦਾ ਮਤਲਬ ਕਿ ਜੋ ਗੁਰੂ ਗ੍ਰੰਥ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਇਹ ਗੁਰੂ ਨਾਨਕ ਸਾਹਿਬ ਬੈਠੇ ਆਖੋ ਸਤਨਾਮ ਇਹ 'ਚ ਮਾੜਾ ਕੀ ਹੈ ਸਾਹਿਬ ਆਵੇ ਚਿੱਤ ਤੇਰਿਆਂ ਭਗਤਾਂ ਡਿੱਠੇ ਛੇਵੇਂ ਪਾਤਸ਼ਾਹ ਦਾ ਸਰੂਪ ਪਿਆ ਇਤਿਹਾਸਕ ਗਵਾਹੀ ਹੈ ਬਾਬਾ ਬਿਧੀ ਚੰਦ ਜੀ ਦੇ ਅਸਥਾਨ 'ਤੇ ਜਾਓ ਪੱਟੀ ਦੇ ਲਾਗੇ ਸਰਹਾਲੀ ਅਤੇ ਦੇਖੋ ਉੱਥੇ ਮਹਾਂਪੁਰਖ ਬਿਧੀ ਚੰਦ ਜੀ ਸੰਪਰਦਾ ਵਿੱਚ ਅੱਜ ਵੀ ਅਰਦਾਸਾਂ ਕਰਕੇ ਛੇਵੇਂ ਪਾਤਸ਼ਾਹ ਦੇ ਦਰਸ਼ਨ ਕਰਾਉਂਦੇ ਆ ਉਸ ਤਾਂ ਇਲਾਕੇ 'ਚੋਂ ਫਿਰ ਨੌਵੇਂ ਪਾਤਸ਼ਾਹ ਦਾ ਸਰੂਪ ਪਿਆ ਆਸਾਮ ਵਿੱਚ ਬਲਾਕੀ ਮੱਲ ਇਤਿਹਾਸ ਪੜ੍ਹੋ ਗਵਾਹ ਹੈ ਕਈ ਇਤਿਹਾਸਕਾਰਾਂ ਨੇ ਲਿਖਿਆ ਅਤੇ ਉੱਥੇ ਉਹ ਸਰੂਪ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਚਿਹਰਾ ਆਪ ਬਣਾਇਆ ਆਖੋ ਸਤਨਾਮ ਦੱਸੋ ਮਾੜਾ ਹੈ ਫਿਰ ਤਸਵੀਰ ਤਾਂ ਸਾਨੂੰ ਯਾਦ ਕਰਾਉਂਦੀ ਹੈ
ਹੁਣ ਇਹ ਬਲਵੀਰ ਸਿੰਘ ਮਨ ਵਿੱਚ ਸੋਚਦਾ ਮੈਂ ਨਹੀਂ ਜਾਂਦਾ ਉੱਥੇ ਤਾਂ ਫੋਟੋਆਂ ਲਾਈਆਂ ਹੋਈਆਂ ਤਸਵੀਰਾਂ ਰੱਖੀਆਂ ਹੋਈਆਂ ਤੇ ਬਾਪੂ ਉਹਦਾ ਕਹਿੰਦਾ ਵੀ ਆ ਜਾ ਤੂੰ ਇੱਕ ਵਾਰੀ ਯਾਰ ਬਸ ਤੁਰਿਆ ਆ ਕਹਿੰਦੇ 3 ਕਿਲੋਮੀਟਰ ਬਹਿਸ ਕਰਦਾ ਆਇਆ ਮੈਂ ਨਹੀਂ ਜਾਣਾ ਮੈਂ ਨਹੀਂ ਜਾਣਾ ਤੇ ਦਾਦਾ ਵੀ ਜਿੱਦੀ ਸੀ ਪਿਤਾ ਉਹ ਲੈ ਹੀ ਆਇਆ ਕਹਿੰਦੇ ਲਿਆ ਕੇ ਜਦੋਂ ਸੰਗਤ ਵਿੱਚ ਪਿੱਛੇ ਬਹਿ ਗਿਆ ਇੱਧਰ ਬਾਬਾ ਈਸ਼ਰ ਸਿੰਘ ਜੀ ਬਚਨ ਕਰ ਰਹੇ ਸੀ ਸੰਗਤ ਬੈਠੀ ਸੀ ਬਾਬਾ ਜੀ ਬਚਨ ਕਰਦੇ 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 ਕੀ ਕਹਿੰਦੇ ਜਾਣੀ ਜਾਣ ਦੇਖੋ ਐ ਰੱਬ ਦੇ ਪਿਆਰਿਆਂ ਨੂੰ ਸਭ ਸੋਝੀ ਆ ਜਾਂਦੀ ਭਾਈ ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ ਬਣ ਜਾਂਦਾ ਹੈ ਨਿਰੰਕਾਰ ਨਾਲ ਇੱਕਮਿੱਕ ਹੋ ਜਾਂਦਾ ਉਹਨੂੰ ਸਭ ਦਿੰਦਾ ਸਭ ਨੂੰ ਸਮਝਦਾ ਉਹ ਇੰਨੀ ਕੁ ਅੰਤਰਜਾਮਤਾ ਤੇ ਮਹਾਰਾਜ ਦੇ ਖਿਮਾ ਕਰਿਓ ਦਾਸਤਾਨ ਖੁੱਲੇ ਸ਼ਬਦਾਂ 'ਚ ਕਹਿੰਦਾ ਹੁੰਦਾ ਹੈ ਉਹ ਗੁਰੂ ਨਾਨਕ ਦੇ ਘਰ ਦੇ ਕੁੱਕਰਾਂ 'ਚ ਵੀ ਹੁੰਦੀ ਆ ਆਖੋ ਸਤਨਾਮ ਇਹ ਘਰ ਪਤਾ ਕਿਹਦਾ ਆ ਇਹਦਾ ਮਤਲਬ ਤੁਸੀਂ ਜਾਣੇ ਕੱਖ ਨਹੀਂ ਮਹਾਰਾਜ ਜੇ ਤੁਹਾਡੇ ਅੰਦਰ ਇਹ ਭਾਵਨਾ ਹੀ ਹੈ ਨਹੀਂ ਵੀ ਸਾਡਾ ਰੱਬ ਬੈਠਾ ਹੈ ਤੇ ਤੁਸੀਂ ਖੱਟਣਾ ਕੀ ਹੈ ਧੰਨ ਬਾਬਾ ਈਸ਼ਰ ਸਿੰਘ ਜੀ ਬਚਨ ਕਰਦੇ ਕਰਦੇ ਉਹ ਸੁਹਾਗਣ ਇਸਤਰੀਆਂ ਗੁਰਸਿੱਖ ਸੁਹਾਗਣ ਹੈ ਬਾਬਾ ਈਸ਼ਰ ਸਿੰਘ ਜੀ ਵਰਗੇ ਮਹਾਂਪੁਰਖ ਸੁਹਾਗਣਾਂ ਹੋ ਗਈਆਂ ਉਹਦੀਆਂ ਪਰਮੇਸ਼ਰ ਦੀਆਂ ਬਾਬਾ ਬੁੱਢਾ ਸਾਹਿਬ ਵਰਗੀਆਂ ਸੁਹਾਗਣਾਂ ਹੋ ਗਈਆਂ ਜਿਹਨੇ ਜਦੋਂ ਜੀ ਕੀਤਾ ਪੁੱਤਰਾਂ ਦੀਆਂ ਦਾਤਾਂ ਦੇ ਦਿੱਤੀਆਂ ਆਖੋ ਸਤਨਾਮ ਭਾਈ ਘਰਵਾਲੀ ਦਾ ਵੀ ਅੱਧ ਹੈ ਸੁਹਾਗਣ ਦਾ ਹੱਕ ਹੈ ਖਜ਼ਾਨੇ 'ਚ ਇਸੇ ਤਰ੍ਹਾਂ ਰੱਬ ਦੇ ਪਿਆਰਿਆਂ ਦਾ ਹੱਥ ਹੁੰਦਾ ਹੈ ਖਜ਼ਾਨੇ 'ਚ ਆਖੋ ਸਤਨਾਮ ਇਹ ਤਾਂ ਘਟੀਆ ਸੋਚ ਵਾਲੇ ਲੋਕ ਹੈ ਨਿਸ਼ਰਧਕ ਲੋਕ ਜਿਨ੍ਹਾਂ ਨੂੰ ਭਰੋਸਾ ਪ੍ਰਤੀਤ ਹੀ ਨਹੀਂ ਸੁਣਿਓ ਪਿੱਛੇ ਪਾਸੇ ਆ ਕੇ ਬਹਿ ਗਿਆ ਤੇ ਬਾਬਾ ਈਸ਼ਰ ਸਿੰਘ ਜੀ ਬਚਨ ਕਰਦੇ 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 ਕੀ ਕਹਿੰਦੇ ਨੇ ਕਹਿੰਦੇ ਭਾਈ ਕਈ ਜਿੱਦ ਕਰਦੇ ਆ ਨਿਆਣੇ ਆਪਣੇ ਪਿਓ ਨਾਲ ਮੈਂ ਨਹੀਂ ਜਾਂਦਾ ਸਾਹ ਤਾਂ ਫੋਟੋਆਂ ਨੂੰ ਮੱਥੇ ਟਿਕਾਉਂਦੇ ਆ ਤੇ ਕਹਿੰਦੇ ਆਪ ਇਹਨਾਂ ਦੀਆਂ ਜੇਬਾਂ 'ਚ ਬੋਂਬੇ ਵਾਲੀਆਂ ਐਕਟਰਨੀਆਂ ਦੀਆਂ ਫੋਟੋਆਂ ਹੁੰਦੀਆਂ ਜਦੋਂ ਬਾਬਾ ਜੀ ਨੇ ਬਚਨ ਕੀਤੇ ਤੇ ਬਲਵੀਰ ਸਿੰਘ ਕਹਿੰਦਾ ਵਾਕਈ ਉਦੋਂ ਮੇਰੀ ਜੇਬ 'ਚ ਬੋਂਬੇ ਵਾਲੀ ਹੇਮਾ ਮਾਲਨੀ ਦੀ ਫੋਟੋ ਸੀ ਐ ਮਨ ਫੜਦੇ ਸੀ ਮਹਾਂਪੁਰਖ ਜਾਣੀ ਜਾਣ ਹੁੰਦੇ ਨੇ ਕਹਿੰਦੇ ਮੇਰੇ ਜੇਬ 'ਚ ਫੋਟੋ ਐਕਟਰਨੀ ਦੀ ਤੇ ਕਹਿੰਦੇ ਫਿਰ ਉਹ ਕਹਿੰਦੇ ਸਾਧ ਦਾ ਗੋਡੀ ਹੱਥ ਲਵਾਉਂਦੇ ਨੇ ਤੇ ਬਾਬਾ ਜੀ ਕਹਿੰਦੇ ਭਾਈ ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਪੀ ਗਤ ਪਾਏ ਸਾਧੂ ਨਹੀਂ ਲਵਾਉਂਦਾ ਅਸੀਂ ਹੁਣ ਲਵਾਇਆ ਅਸੀਂ ਤਾਂ ਕਹਿੰਦੇ ਨਾ ਰੱਖੋ ਭਾਈ ਤੇ ਧੱਕੇ ਨਾਲ ਸੰਗਤ ਲਾਉਂਦੀ ਆ ਹੁਣ ਇਹ ਇੰਨੇ ਪਿਆਰ ਇਕੱਲੇ ਇਕੱਲੇ ਨੂੰ ਰੋਕਿਆ ਕਿਵੇਂ ਜਾਵੇ ਜੇ ਕੋਈ ਲਾ ਗਿਆ ਤੇ ਬਸ ਠੀਕ ਹੈ ਪ੍ਰੇਮ ਵਿੱਚ ਪ੍ਰਵਾਨ ਹੈ ਤੇ ਬਾਬਾ ਜੀ ਕਹਿੰਦੇ ਕਈ ਕਹਿੰਦੇ ਭਾਈ ਆਪਦੀਆਂ ਜਨਾਨੀਆਂ ਮੂਹਰੇ ਹੱਥ ਬੰਨਦੇ ਫਿਰਦੇ ਹੁੰਦੇ ਆਖੋ ਸਤਨਾਮ ਤੇ ਇਹ ਵੀ ਬਾਬਾ ਜੀ ਨੇ ਰਮਜ ਮਾਰੀ ਤੇ ਕਹਿੰਦੇ ਜਿਹੜਾ ਕੋਈ ਫੋਟੋ ਤੇ ਭਾਈ ਜੇ ਕਿਸੇ ਨੂੰ ਤਕਲੀਫ ਹੈ ਤੇ ਅਸੀਂ ਉਠਾ ਲੈਂਦੇ ਹਾਂ ਸੰਗਤ ਵਿੱਚ ਜਿਹਦੇ ਆਪਦੀ ਜੇਬ 'ਚ ਫੋਟੋਆਂ ਪਾਈਆਂ ਹੋਈਆਂ ਕਹਿੰਦੇ ਜੇ ਤੁਸੀਂ ਕਹਿੰਦੇ ਹੋ ਤਾਂ ਉਠਾਈਏ ਉਹਨੂੰ ਤੇ ਕਹਿੰਦੇ ਬਲਵੀਰ ਸਿੰਘ ਕਹਿੰਦੇ ਮੈਂ ਬੈਠਾ ਬੈਠਾ ਅਰਦਾਸਾਂ ਕਰੀ ਜਾਵਾਂ ਕਿ ਹੇ ਸੱਚੇ ਪਾਤਸ਼ਾਹ ਗੁਰੂ ਨਾਨਕ ਮਹਾਰਾਜ ਕਿਰਪਾ ਕਰਿਓ ਮਹਾਂਪੁਰਖ ਕਿਤੇ ਮੈਨੂੰ ਨਾ ਠਾ ਲੈਣ ਤੇ ਮੇਰੀ ਤਾਂ ਬੇਇੱਜ਼ਤੀ ਹੋ ਜੂਗੀ ਅੱਜ ਬਾਬਾ ਜੀ ਕਹਿੰਦੇ ਜੇ ਕਹਿੰਦੇ ਹੋ ਤਾਂ ਭਾਈ ਦਿਖਾਈਏ ਬਟੂਆ ਐਸੇ ਸਮਰੱਥ ਹੁੰਦੇ ਨੇ ਇਹ ਮਹਾਂਪੁਰਖਾਂ ਦੀਆਂ ਖੇਡਾਂ ਹਨ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ ਸੰਸਾਰੀ ਬੰਦਾ ਤਾਂ ਸਮਝ ਹੀ ਨਹੀਂ ਸਕਦਾ ਖੇਡ ਸਾਧ ਕੀ ਮਹਿਮਾ ਬੇਦ ਨਾ ਜਾਣੈ ਪੜਿਓ ਭਾਈ ਵੇਦਾਂ ਤੋਂ ਵੀ ਨਿਆਰੀ ਮਹਿਮਾ ਸੰਤਾਂ ਦੀ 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 ਉਹ ਵੇਦਾਂ ਤੋਂ ਵੀ ਨਿਆਰੀ ਮਹਿਮਾ ਵੇਦਾਂ ਤੋਂ ਵੀ ਨਿਆਰੀ ਮਹਿਮਾ ਸੰਤਾਂ ਦੀ
मेरे गोबिंद अपने जन को दे वडियाई। ओए रब भी मान दिंदा अपने भगतां नूं क्योंकि सफल जन्म हर जन का उपजियो जिनकी नो सौत विदाता। कहंदे ओ जन दा आया रब दे भगत गुरसिख दा जग ते आया सफल है जिने रब नो सौतरे कीता। ये साधु ना होंदे ते रब नो किने जानना सी, माफ करियो। ए तां इक रब दे प्यारे हन साधु हन जिन्हां ने रब दीआं गल्लां कीतीआं, जिन्हां ने रब का डर ये बिठाया भी वह देख रहा है, वो कैमरे तेरे ते लगे हुए ने। साधु नहीं दस्या आके, माफ करियो। ये तो हुण आपां सतगुरु गुरु कहने हैं, जो गुरु नानक साहब दुनिया ते विचरदे सी उन्हां नूं भी दुनिया साधु कहिंदी सी, संत कहिंदे सी, महापुर कहिंदे सी, फकीर कहिंदे सी, पीर कहिंदे सी। नानक शाह फकीर, हिंदू का गुरु, मुसलमानों का पीर, ऐसे। पर वड्याई देनी सी अपने प्यारियां नूं, भगतां नूं। हो मैनू धूड़ बना लै रब्बा उहनां दी जेड़े तेरा नाम जपते, मैनू धूड़ बना लै उहनां दी जेड़े तेरा नाम जपते। संगत पढ़ो, मैनू धूड़ बना ले गज के गज के। जेड़े तेरा नाम जपते, जेड़े तेरा नाम जपते, मैनू धूड़ बना लै रब्बा उहनां दी जेड़े तेरा नाम जपते। ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ ਜੋ ਆਪ ਜਪੈ ਅਵਰੈ ਨਾਮ ਜਪਾਵੈ। ਅੱਜ ਦੀ ਵਿਚਾਰ ਅੰਮ੍ਰਿਤ ਵੇਲੇ ਤੇ ਰੱਖੋ, ਕਿਸੇ ਦੀ ਨਾ ਮੰਨੋ, ਗੁਰੂ ਨਾਨਕ ਦੀ ਗੱਲ ਮੰਨੋ। ਗੁਰੂ ਸਾਹਿਬ ਕੀ ਕਹਿੰਦੇ ਨੇ, ਪਹਿਲੀ ਪੰਕਤੀ ਵਿੱਚ ਸਵਾਲ ਤੇ ਅਗਲੀ ਵਿੱਚ ਜਵਾਬ। ਕੀ ਪੁੱਛਦੇ ਨੇ, ਮੋਹੋਂ ਕੀ ਬੋਲਣ ਬੋਲੀਏ ਜਿੱਤ ਸੁਣ ਧਰੇ ਪਿਆਰ। ਅੰਦਰ ਹੀ ਕਚਹਿਰੀ ਲੱਗੀ ਹੈ, ਅੰਦਰ ਰਾਜਾ ਤਾਕਤ ਹੈ, ਬੈਠਾ ਕਰੇ ਨਿਆਉ ਅੰਦਰ ਹੀ ਹੈ।
ਉੱਥੇ ਸੱਚੇ ਹੀ ਸੱਚ ਨਿਬੜੇ ਚੁਣਵੱਖ ਕੱਢੇ ਜਜਮਾਨ ਲਿਆ। ਤੇ ਅਗਲੀ ਪੰਕਤੀ ਵਿੱਚ ਜਵਾਬ ਦਿੰਦੇ ਨੇ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਪਤਾ ਕਿਉਂ ਇੱਥੇ ਹੁਣ ਸਾਡੇ ਕਈ ਪੜਾਕੂ ਲੜਾਕੂ ਉਹ ਪਤਾ ਕੀ ਕਰਦੇ ਆ, ਇੱਥੇ ਕਹਿਣਗੇ ਵੀ ਅੰਮ੍ਰਿਤ ਵੇਲਾ ਸੱਚ ਨਾਉ ਦਾ ਅਰਥ ਕਰਨਗੇ ਗਿਆਨ ਅਕਲ। ਕਹਿੰਦੇ ਅਕਲ ਤੋਂ ਬਗੈਰ ਬੰਦਾ ਖਤਮ ਹੋ ਜਾਂਦਾ, ਕਾਸੇ ਜੋਗਾ ਨਹੀਂ। ਮੈਂ ਉਹਨਾਂ ਨੂੰ ਕੁਸ਼ਚਨ ਪੁੱਟ ਕਰਦਾ ਹੈ, ਬਹੁਤੀ ਗਿਆਨ ਗਿਆਨ ਤੇ ਅਕਲ ਅਕਲ ਦੀਆਂ ਗੱਲਾਂ ਕਰਦੇ ਹੋ, ਜਿਹੜੇ ਗੂੰਗੇ ਬੋਲੇ ਹੈ, ਜਿਹੜੇ ਅੰਨੇ ਹੈ, ਜਿਹੜੇ ਮਤਹੀਣ ਲੋਕ ਨੇ, ਜਿਨ੍ਹਾਂ ਦਾ ਦਿਮਾਗ ਹੀ ਨਹੀਂ ਹੈ, ਜਿਹੜੇ ਇਹੋ ਜਿਹੇ ਇਲਾਕਿਆਂ 'ਚ ਜੰਮੇ ਆ ਜਿੱਥੇ ਗਿਆਨ ਪਹੁੰਚ ਹੀ ਨਹੀਂ ਸਕਦਾ, ਜੇ ਅਜੇ ਤੱਕ ਨਹੀਂ ਪੋਸੀਬਲ ਹੋਇਆ ਆਦਿਵਾਸੀ ਲੋਕ, ਫਿਰ ਤਾਂ ਰੱਬ ਦੁਸ਼ਮਣ ਹੈ ਉਹਨਾਂ ਦਾ, ਤੇ ਉਹ ਤਾਂ ਨਿਰਵੈਰ ਹੈ। ਇਹਦਾ ਮਤਲਬ ਰੱਬ ਨੇ ਉਹਨਾਂ ਨੂੰ ਫਰਕ ਰੱਖਿਆ, ਰੱਬ ਨੇ ਉਹਨਾਂ ਨਾਲ ਫਿਰ ਨਿਆਂ ਨਹੀਂ ਕੀਤਾ। ਇਹਦਾ ਮਤਲਬ ਰੱਬ ਨੇ ਧੋਖਾ ਕੀਤਾ ਉਹਨਾਂ ਨਾਲ, ਇਹੀ ਇਹਦਾ ਮਤਲਬ। ਤੇ ਜੇ ਰੱਬ ਨਿਰਵੈਰ ਹੈ ਤੇ ਫਿਰ ਉਹਦਾ ਸਾਰਿਆਂ ਲਈ ਇੱਕੋ ਜਿਹਾ ਕਾਨੂੰਨ ਹੈ, ਆਖੋ ਸਤਨਾਮ। ਅਵਲ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ। ਜੇ ਰੱਬ ਹੀ ਫਰਕ ਰੱਖੂਗਾ ਫਿਰ ਰੱਬ ਕਾਹਦਾ, ਫਿਰ ਤਾਂ ਰੱਬ ਹੈ ਹੀ ਨਹੀਂ। ਫਿਰ ਤਾਂ ਰੱਬ ਕਾਹਦਾ ਹੋਇਆ ਭਾਈ, ਉਹ ਤਾਂ ਪੂਰ ਰਹੇ ਹੋ ਸਰਬ ਠਾਈ, ਉਹ ਤਾਂ ਅੰਨੇ ਗੂੰਗੇ ਬੋਲੇ ਲੂਲੇ ਲੰਗੜੇ ਵਿੱਚ, ਮਤਹੀਣ ਵਿੱਚ, ਪਾਗਲ ਵਿੱਚ, ਕਮਲੇ ਵਿੱਚ, ਮੈਂਟਲ ਵਿੱਚ, ਸਭ ਦੇ ਵਿੱਚ, ਜੜ ਵਿੱਚ, ਚੇਤਨ ਵਿੱਚ, ਸਭ ਦੇ ਵਿੱਚ ਵੱਸਦਾ। ਆਖੋ ਸਤਨਾਮ। ਵਾਹਿਗੁਰੂ। ਤੁਸੀਂ ਕੌਣ ਹੁੰਦੇ ਹੋ ਇਹ ਗੱਲ ਕਹਿਣ ਵਾਲੇ? ਆਪਦੀ ਮਰਜ਼ੀ ਨਾਲ ਅਰਥ ਕਰ ਲੈ। ਜਿੱਥੇ ਮਹਾਰਾਜ ਨੇ ਗਿਆਨ ਦੀ ਗੱਲ ਕੀਤੀ ਉੱਥੇ ਸਪਸ਼ਟ ਕੀਤਾ ਭਾਈ, ਸਪਸ਼ਟ ਗੱਲ ਕੀਤੀ ਹੈ। ਗਿਆਨ ਨਾ ਗੱਲੀ ਢੂੰਡੀ ਹੈ, ਕਥਨਾ ਕਰੜਾ ਸਾਰ। ਗਿਆਨ ਦੀ ਗੱਲ ਕੀਤੀ ਹੈ, ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ। ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਗਿਆਨ ਹੋਰ ਚੀਜ਼ ਹੈ, ਰੱਬ ਹੋਰ ਚੀਜ਼ ਹੈ। ਆਖੋ ਵਾਹਿਗੁਰੂ। ਤੇ ਮਾਫ ਕਰਿਓ, ਇਹ ਦੁਨਿਆਵੀ ਗਿਆਨ ਤਾਂ ਤੇਰਾ ਸਰੀਰਕ ਹੀ ਸੁੱਖ ਦੇਣ ਜੋਗਾ ਹੈ, ਇਦੂ ਗਾਂ ਨਹੀਂ ਹੈ। ਆ ਹੈ ਜਿਹਨੇ ਆਤਮਕ ਸੁੱਖ ਦੇਣਾ, ਇਹ ਗੁਰਬਾਣੀ ਬੋਲੋ। ਇਹਨੇ ਮਾਛੀਵਾੜੇ ਦੇ ਜੰਗਲਾਂ 'ਚ ਵੀ ਕਹਿਣਾ ਯਾਰੜੇ ਦਾ ਸਾਨੂੰ ਇੱਥੇ ਪਹੁੰਚਾਉਣਾ ਗੁਰਬਾਣੀ ਨੇ। ਇਹ ਗੁਰਬਾਣੀ ਪੜ੍ਹਾਉਂਦੀ ਹੈ ਇਹ ਕੁਛ, ਪਰ ਪੜ੍ਹਾਏ ਪੜੂਗਾ ਉਹ, ਮਾਫ ਕਰਿਓ, ਜਿਹਨੇ ਪ੍ਰੈਕਟੀਕਲ ਕੀਤਾ। ਸਟੇਜਾਂ ਤੇ ਇਕੱਲੀਆਂ ਗੱਲਾਂ ਕਰਕੇ ਚਲੇ ਜਾਣਾ ਉਹ ਨਹੀਂ ਹੈ ਸਿੱਖੀ। ਸਿੱਖੀ ਪ੍ਰੈਕਟੀਕਲ ਮੰਗਦੀ ਹੈ। ਇੱਥੇ ਕਹਿਣਾ ਸੌਖਾ ਸੇਵਾ ਕਰਿਆ ਕਰੋ, ਤੇ ਮੇਰੇ ਵਰਗੇ ਨੇ ਕਦੇ ਬਾਟੀ ਮਾਂਜੀ ਨਹੀਂ ਹੁੰਦੀ ਆਪਦੀ। ਇੱਥੇ ਕਹਿਣਾ ਸੌਖਾ ਝਾੜੂ ਚੱਕਿਆ ਕਰੋ ਭਾਈ ਗੁਰੂ ਘਰ, ਤੇ ਆਪਦੀ ਕੁੱਲੀ ਨਹੀਂ ਝਾੜੀ ਹੁੰਦੀ ਕਦੇ। ਸਿੱਖੀ ਪ੍ਰੈਕਟੀਕਲ ਹੈ, ਇਹ ਕਥਨੀ ਨਹੀਂ ਹੈ। ਕਥਨੀ ਕਹਿ ਭਰਮ ਨਾ ਜਾਈ, ਸਭ ਕਥ ਕਥ ਰਹੀ ਲੁਕਾਈ, ਗੁਰ ਕਿੰਚਿਤ ਕਿਰਪਾ ਕੀਨੀ, ਸਭ ਤਨ ਮਨ ਦਿਓ ਹਰ ਲੀਨੀ। ਬਹੁਤ ਕੁਝ ਕਹਿਣ ਨੂੰ ਹੈ ਪਰ ਸਮਾਂ ਘੱਟ ਹੈ, ਕਿਉਂਕਿ ਸ਼ਾਮਾਂ ਦੇ ਫਿਰ ਦੀਵਾਨ ਹੈ, ਤੇ ਆ ਸਾਡੀ ਟੀਮ, ਸਾਡੀ bani.net ਵਾਲੇ, ਸੋਰੀ ਮੈਂ ਤੁਹਾਨੂੰ ਥੋੜ੍ਹਾ ਜਿਹਾ ਰੋਂਗ ਰੂਡ ਬੋਲ ਗਿਆ, ਸੋਰੀ, ਥੋੜ੍ਹਾ ਜਿਹਾ ਮੈਨੂੰ ਦੂਰੋਂ ਚੱਲ ਕੇ ਆਏ ਸੀ। ਮੇਰਾ ਮਤਲਬ ਇਹ ਨਹੀਂ ਹੁੰਦਾ ਮੈਂ ਕਿਸੇ ਦਾ ਦਿਲ ਦਿਖਾਵਾਂ, ਹੈ ਨਾ, ਤੁਸੀਂ ਵੀ ਭਾਈ ਹੋ ਸਾਡੇ। ਹਾਂ, ਕਦੇ ਵੀ ਮੇਰਾ ਮਨ ਨਹੀਂ ਹੋਏਗਾ ਜ਼ਿੰਦਗੀ 'ਚ ਵੀ ਮੈਂ ਕਿਸੇ ਦਾ ਦਿਲ ਤੋੜਾਂ। ਬਸ ਇਹ ਹੁੰਦਾ ਵੀ ਆਪਾਂ ਸਭ ਆਪਦੀਆਂ ਆਪਦੀਆਂ ਡਿਊਟੀਆਂ ਨਿਭਾ ਰਹੇ ਹਾਂ, ਆਪਦੇ ਆਪਦੇ ਕੰਮ ਇਮਾਨਦਾਰੀ ਨਾਲ ਕਰਕੇ ਫਿਰ ਹੀ ਪ੍ਰਵਾਨ ਹੋਣਾ ਗੁਰੂ ਦੇ ਮਾਰਗ ਤੇ। ਆਖੋ ਸਤਨਾਮ। ਤੋ ਸਾਹਿਬ ਜਾਤੇ ਨੀਹਾਂ 'ਚ ਚਿਣੇ ਗਏ, ਵੱਡੇ ਸਾਹਿਬ ਜਾਤੇ ਚਮਕੌਰ ਦੀ ਗੜੀ ਵਿੱਚ ਸ਼ਹੀਦ ਹੋ ਗਏ।
ਉਹੀ ਉਹਨਾਂ ਦੀਆਂ ਰਗਾਂ 'ਚ ਇਹ ਸਪਿਲਟ, ਇਹ ਬਖਸ਼ਿਸ਼ ਆਈ ਕਿੱਥੋਂ? ਯਾਦ ਰੱਖਿਓ, ਜਿਨ੍ਹਾਂ ਨੇ ਇਬਾਦਤਾਂ ਦੇ ਜਾਮ ਪੀਤੇ ਹੋਣਗੇ ਉਹੀ ਸ਼ਹਾਦਤਾਂ ਦੇ ਜਾਮ ਪੀ ਸਕਦੇ ਨੇ। ਜਿਨ੍ਹਾਂ ਨੇ ਅੰਮ੍ਰਿਤ ਵੇਲੇ ਉੱਠ ਕੇ ਇਬਾਦਤ ਨਹੀਂ ਕੀਤੀ ਉਹ ਪਜਾਮੀਆਂ ਲਵੇੜ ਲੈਂਦੇ ਨੇ, ਭੱਜ ਜਾਂਦੇ ਨੇ, ਫਿਰ ਖਿਮਾ ਕਰਿਓ, ਉਹ ਨਹੀਂ ਮੌਤ ਮੂਹਰੇ ਖੜ ਸਕਦੇ। ਇਹ ਤਾਂ ਜਿਹੜੇ ਜਿਹੜੇ ਬਾਣੀ ਵਿੱਚ ਰੱਤੇ ਹੋਏ ਹੁੰਦੇ ਨੇ ਉਹ ਕਹਿੰਦੇ ਆ ਮਰਨੇ ਤੇ ਜੱਗ ਡਰੇ, ਹੈ ਜੀ, ਜਿਸ ਮਰਨੇ ਤੇ ਜੱਗ ਡਰੇ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ। ਸਰੀਰਕ ਮੌਤ ਆ ਜਿਹੜਾ ਮਨ ਮੈਂ ਕਰਦਾ ਇਹਦੀ ਮੌਤ ਹੋ ਜਾਏ, ਆਪ ਗਵਾਈਏ ਤਾਂ ਸੋ ਪਾਈਏ ਤਾਂ ਮਿਲਦਾ। ਵਾਹ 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 ਵਾਹ। ਸੰਤ ਜਰਨੈਲ ਸਿੰਘ ਜੀ ਭਿੰਡਰਾ ਵਾਲਿਆਂ ਦੀ ਯਾਦ ਆ ਜਾਂਦੀ ਹੈ, ਦੇਖ ਲਓ ਫਿਰ ਮੌਤ ਮੂਹਰੇ ਖੜ ਗਏ ਸੀ ਨਾ, ਬਹੁਤ ਔਖਾ ਖੜਨਾ, ਕਹਿਣਾ ਸੌਖਾ, ਬਹੁਤ ਔਖਾ, ਜਿੰਨਾ ਕਹਿਣਾ ਸੌਖਾ ਉਨਾ ਖੜਨਾ ਔਖਾ, ਪਰ ਜਿਹੜੇ ਹੁੰਦੇ ਆ ਨਾ ਪੜਿਓ ਗੱਜ ਕੇ, ਮਰਨ ਮੂਲ ਨਾ ਡਰਦੇ ਜਿਹੜੇ ਮੌਤ ਦੇ ਦੀਵਾਨੇ ਆ, ਮਰਨ ਮੂਲ ਨਾ ਡਰਦੇ ਜਿਹੜੇ ਮੌਤ ਦੇ ਦੀਵਾਨੇ ਆ, ਮਰਨੋਂ ਮੂਲ ਨਾ ਡਰਦੇ ਜਿਹੜੇ ਮੌਤ ਦੇ ਦੀਵਾਨੇ ਆ, ਮਰਨੋਂ ਮੂਲ ਨਾ ਡਰਦੇ ਜਿਹੜੇ ਮੌਤ ਦੇ ਦੀਵਾਨੇ ਆ, ਮਰਨੋਂ ਮੂਲ ਨਾ ਡਰਦੇ ਜਿਹੜੇ ਮੌਤ ਦੇ ਦੀਵਾਨੇ, ਮਰਨੋਂ ਮੂਲ ਛੋਟੇ ਸਾਹਿਬਜ਼ਾਦੇ ਸਰਸਾ ਨਦੀ ਤੇ ਪਰਿਵਾਰ ਵਿਛੜਿਆ, ਪਰ ਕਹਿੰਦੇ ਜਦੋਂ ਅੰਮ੍ਰਿਤ ਵੇਲਾ ਹੋਇਆ ਪਿੱਛੇ ਬਾਈ ਧਾਰ ਦੇ ਫੌਜ ਦੇ ਰਾਜੇ, ਪਤਾ ਕੀ ਹੈ, ਇੱਥੇ ਸਮਝਿਓ ਥੋੜਾ ਜਿਹਾ, ਕੰਸਨਟ੍ਰੇਟ ਕਰਿਓ, ਧਿਆਨ ਦਿਓ। ਗੁਰੂ ਗੋਬਿੰਦ ਸਿੰਘ ਨੇ ਪਹਿਲਾਂ ਗੱਡੇ ਭੇਜੇ ਮਾਲ ਕਬਾੜ ਅੰਦਰੋਂ ਸ਼੍ਰੀ ਅਨੰਦਪੁਰ ਸਾਹਿਬ ਦੇ ਕਿਲੇ ਵਿੱਚੋਂ, ਕਿਉਂਕਿ ਸਿੰਘ ਕਹਿ ਰਹੇ ਸਨ ਮਹਾਰਾਜ ਹੁਣ ਤਾਂ ਇਹਨਾਂ ਨੇ ਸਹੁੰਆਂ ਖਾ ਲਈਆਂ, ਆਟੇ ਦੀਆਂ ਗਊਆਂ ਬਣਾ ਕੇ, ਝੂਠੀਆਂ ਗਊਆਂ ਬਣਾ ਕੇ ਨਾ ਸਹੁੰਆਂ ਖਾ ਲਈਆਂ, ਵੀ ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ, ਤੁਸੀਂ ਕਿਲ੍ਹਾ ਖਾਲੀ ਕਰ ਜਾਓ। ਦੇਖੋ ਕਿੰਨੇ ਝੂਠੇ ਸੀ, ਤੇ ਮਹਾਰਾਜ ਜਾਣੀ ਜਾਣ ਸਨ, ਜਾਣਦੇ ਸੀ, ਪਰ ਸੱਚੇ ਪਾਤਸ਼ਾਹ ਸਿੰਘਾਂ ਨੂੰ ਕਹਿੰਦੇ ਵੀ ਸਿੰਘੋ ਕੋਈ ਨੀ, ਸਮਾਂ ਆ ਜਾਣਾ, ਘੇਰਾ ਟੁੱਟ ਜਾਣਾ,
ਕਹਿੰਦੇ ਸੱਚੇ ਪਾਤਸ਼ਾਹ ਹੁਣ ਰਹਿ ਨਹੀਂ ਹੁੰਦਾ। ਫਰੀਦਾ ਮੌਤੋਂ ਭੁੱਖ ਬੁਰੀ, ਰਾਤੀ ਸੁੱਤੇ ਖਾਏ ਕੇ ਦਿਨੇ ਫੇਰ ਖੜੀ, ਰਾਤ ਨੂੰ ਰੱਜ ਕੇ ਸੋਈਂਦਾ ਦਿਨ ਨੂੰ ਫੇਰ ਆ ਜਾਂਦੀ ਭੁੱਖ, ਸਿੰਘ ਕੀ ਕਰਦੇ। ਮੌਤ ਜ਼ਿੰਦਗੀ 'ਚ ਇੱਕ ਵਾਰੀ ਆਉਣੀ ਹੈ ਪਰ ਭੁੱਖ 3 ਘੰਟਿਆਂ ਬਾਅਦ ਆਉਣੀ ਹੈ, ਫੇਰ ਆ ਜਾਣੀ ਹੈ। ਕਈ ਛੱਡ ਗਏ ਫੇਰ ਬਖਸ਼ੇ ਗਏ, ਪਰ ਜਦੋਂ ਗੱਡਿਆਂ ਨੂੰ ਟੁੱਟ ਕੇ ਪੈ ਗਏ ਸਿਪਾਹੀ ਤੇ ਫਿਰ ਮਹਾਰਾਜ ਨੇ ਕਿਹਾ ਦੇਖ ਲਿਆ ਸਿੰਘੋ, ਪਰ ਫਿਰ ਚਾਲੇ ਪਾ ਹੀ ਦਿੱਤੇ। ਜਦੋਂ ਸਿੰਘ ਬੇਨਤੀ ਕਰ ਦਿੰਦੇ ਸੀ ਨਾ ਗੱਲ 'ਚ ਪੱਲਾ ਪਾ ਕੇ, ਫਿਰ ਮਹਾਰਾਜ ਕਹਿ ਦਿੰਦੇ ਸੀ ਸੱਤ ਵਚਨ, ਪੰਜਾਂ ਦਾ ਹੁਕਮ ਪਰਮੇਸ਼ਰ ਦਾ ਹੁਕਮ ਜਾਣਦੇ। ਪੰਜ ਪਿਆਰੇ ਜਿਵੇਂ ਹੁਣ 5 ਮੈਂਬਰੀ ਕਮੇਟੀ ਬਣ ਜੇ, ਹੈ ਤਾਂ 5 ਵਿਅਕਤੀ ਹੈ ਨਾ, 5 ਸਿੰਘ ਹੀ ਹੈ ਨਾ, ਹੈ ਤਾਂ ਬੰਦੇ ਹੀ ਹੈ ਨਾ ਰੱਬ ਦੇ, ਸਮਝ ਲਓ ਪਰਮੇਸ਼ਰ ਹੈ। ਇੱਕ ਸਿੱਖ ਦੋਏ ਸੰਗਤੀ 5 ਪਰਮੇਸ਼ਰ। ਤੇ ਕਹਿੰਦੇ ਨੇ ਪੰਜ ਕੁ ਮਿੰਟ ਮੈਂ ਹੋਰ ਲਾਉਣੇ ਆ ਫਿਰ ਮੈਂ ਆਗਿਆ ਲੈਣੀ ਆ ਤੁਹਾਡੇ ਤੋਂ, ਪਤਾ ਕਿਉਂ, ਸਾਡੀ ਮਰਿਆਦਾ ਬੜੀ ਸਖਤ ਆ ਤੇ 4 ਵਜੇ ਸਹੀ ਅਸੀਂ ਕਥਾ ਸ਼ੁਰੂ ਕਰਨੀ, ਤੇ ਉਦੋਂ ਪਹਿਲਾਂ ਸਾਰੇ ਦਰਬਾਰ ਦੀ ਵਿਛਾਈ ਸਿੰਘਾਂ ਨੇ ਕਰਨੀ ਜਾ ਕੇ, ਤੇ ਉੱਥੇ ਸਥਾਨ ਤੇ ਸਿੰਘ ਹੈ ਨਹੀਂ ਇੰਨੇ। ਅੱਜ ਕੱਲ੍ਹ ਪਤਾ ਕੀ ਹੈ, ਅੱਜ ਕੱਲ੍ਹ ਬਿਹੰਗਮ ਬਣਨ ਨੂੰ ਤਿਆਰ ਨਹੀਂ ਛੇਤੀ ਕੋਈ, ਕਿਉਂਕਿ ਸਭ ਦੇ ਇੱਕ ਇੱਕ ਹੀ ਹੈ ਸੁੱਖ ਨਾਲ, ਜੇ 2-2, 3-3 ਹੁੰਦੇ ਤਾਂ ਅਗਲਾ ਕਹਿੰਦਾ ਚਲੋ ਇੱਕ ਪੰਥ ਦੀ ਸੇਵਾ ਵਿੱਚ ਪਾ ਦਿੰਦੇ ਹਾਂ। ਹੁਣ ਜੇ ਪਹਿਲਾਂ ਮੁੰਡਾ ਹੋ ਜਾਂਦਾ ਤੇ ਕਹਿ ਦਿੰਦੇ ਬਸ ਠੀਕ ਹੈ, ਤੇ ਜੇ ਧੀ ਹੋ ਜੇ ਫਿਰ ਚਾਂਸ ਲੈਂਦੇ ਆ ਮਾਤਾ ਪਿਤਾ, ਪਰ ਇਹ ਘਾਟੇ ਵਾਲੀ ਗੱਲ ਹੈ। ਦੁਨੀਆ ਤੇ ਪਾਰਸੀ ਖਤਮ ਹੋ ਰਹੇ ਆ ਦੱਸਦੇ ਨੇ, ਕਈ ਕੌਮਾਂ ਦਾ ਪਤਨ ਹੋ ਰਿਹਾ ਕਿਉਂਕਿ ਉਹਨਾਂ ਨੇ ਜਨਰੇਸ਼ਨ ਨਹੀਂ ਵਧਾਈ। ਅੱਗੇ ਕਰਨੀ ਤਾਂ ਆਪਾਂ ਮਰਜ਼ੀ ਹੁੰਦੀ ਹੈ, ਤੁਹਾਡੀ ਮਰਜ਼ੀ, ਕਿਉਂਕਿ ਮੈਂ ਮੂੰਹ ਅੱਡ ਕੇ ਕਹਿ ਨਹੀਂ ਸਕਦਾ ਜ਼ਿਆਦਾ ਜ਼ੋਰ ਨਾਲ, ਕਿਉਂਕਿ ਮੈਂ ਤਾਂ ਆਪ ਨਹੀਂ ਕਰਾਇਆ ਭਾਈ, ਅਸੀਂ ਬਿਹੰਗਮ ਚੜ੍ਹੇ ਹੋਏ ਹਾਂ, ਪਰ ਮੇਰੇ 3 ਭਾਈ ਆ ਉਹ ਵਿਆਹੇ ਆ, ਇਹ ਆਪਣੀ ਮਰਜ਼ੀ ਹੈ ਨਾ। ਜੇ 4 ਸੀਗੇ ਤੇ 1 ਆ ਗਿਆ ਮਹਾਰਾਜ ਦੇ ਘਰ ਤੇ ਤੁਹਾਡੇ ਸੇਵਾ ਵਿੱਚ ਲੱਗੇ ਹੋਏ ਆ, ਤੇ ਜੇ ਹੁੰਦਾ ਹੀ 1 ਤੇ ਥੋੜ੍ਹਾ ਭੇਜਦੇ। ਇਸ ਕਰਕੇ ਬੇਨਤੀ ਨੂੰ ਸਮਝੋ, ਨੈਗੇਟਿਵ ਨਾ ਲਿਜਾਇਓ, ਬੇਨਤੀ ਨੂੰ ਸਮਝੋ। ਅਨੰਦਪੁਰ ਸਾਹਿਬ ਦਾ ਕਿਲਾ ਛੱਡਿਆ, ਕਹਿੰਦੇ ਬਸ ਇੱਕ ਉਹ ਮੁਸਲਮਾਨ ਵੀਰ ਦੀ ਇੰਟਰਵਿਊ ਆਈ ਹੈ ਡੇਲੀ ਪੋਸਟ ਤੇ, ਮੱਕੜ ਸਾਹਿਬ ਨੇ ਕੀਤੀ ਹੈ, ਸਿਮਰਨਜੀਤ ਸਿੰਘ ਮੱਕੜ ਨੇ। ਉਹ ਮੁਸਲਮਾਨ ਵੀਰ ਦੱਸਦਾ ਕਹਿੰਦੇ ਵਜੀਦ ਖਾਨ ਨੂੰ 20,000 ਮੋਹਰਾਂ ਦਿੱਤੀਆਂ ਸਨ 22 ਧਾਰ ਦੇ ਰਾਜਿਆਂ ਨੇ, ਵੀ ਤੇਰੀ ਫੌਜ ਨੂੰ ਕਹਿ ਸਾਡਾ ਸਾਥ ਦੇਣਾ ਹੈ, ਕਿਉਂਕਿ 22 ਧਾਰ ਦੇ ਰਾਜਿਆਂ ਨੇ ਈਰਖਾ ਕੀਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ, ਬੜਾ ਸਾੜਾ ਕਰਦੇ ਸਨ। ਮਹਾਰਾਜ ਸੱਚੇ ਪਿਤਾ ਦੇ ਕੋਲ ਜਦੋਂ ਸੰਗਤ ਆਉਂਦੀ 14-14 ਲੰਗਰ 24 ਘੰਟੇ ਲੱਗਦੇ, ਤੇ ਫਿਰ ਇਹਨਾਂ ਦੇ ਅੰਦਰ ਸੜ ਜਾਂਦੇ ਸਨ ਈਰਖਾ ਵਿੱਚ, ਵੀ ਸਾਡੇ ਕੋਲ ਤਾਂ ਕੋਈ ਫਰਿਆਦੀ ਆਉਂਦਾ ਜਾਂ ਕੋਈ ਗੁਨਾਹਗਾਰ ਆਉਂਦਾ। ਇਹ ਗੁਰੂ ਗੋਬਿੰਦ ਸਿੰਘ ਦਾ ਦਰਬਾਰ ਐਸਾ ਦੇਖਿਆ ਜਿੱਥੇ 24 ਘੰਟੇ ਅਚੱਤੋ ਪੈਰ ਸੰਗਤਾਂ ਤੁਰੀਆਂ ਆਉਂਦੀਆਂ ਨੇ, ਫਿਰ ਕੋਈ ਆ ਜੇ ਹਿੰਦੂ ਮੁਸਲਿਮ ਸਿੱਖ ਈਸਾਈ ਜਿਹੜਾ ਮਰਜ਼ੀ, ਜੈਨੀ ਬੋਧੀ ਪਾਰਸੀ ਜਿਹੜਾ ਮਰਜ਼ੀ, ਸਭ ਦਾ ਸਾਂਝਾ ਸੱਚੇ ਪਾਤਸ਼ਾਹ ਦਾ ਘਰ। ਰਣਜੀਤ ਨਗਾਰੇ ਦੀਆਂ ਚੋਟਾਂ 22 ਧਾਰ ਦੇ ਰਾਜਿਆਂ ਦੇ ਸਿਰਾਂ 'ਚ ਪੈਂਦੀਆਂ ਸਨ, ਸ਼ਾਨ ਝੱਲੀ ਨਹੀਂ ਸੀ ਜਾਂਦੀ। ਮਹਿੰਗੇ ਚੰਦੋਏ, ਮਹਿੰਗੀਆਂ ਕਲਗੀਆਂ, ਮਹਿੰਗੇ ਕੋਹੀਨੂਰ ਹੀਰੇ, ਮਹਿੰਗੇ ਸੋਫੇ, ਮਹਿੰਗੇ ਸ਼ਮਿਆਨੇ, ਮਹਿੰਗੇ ਕਲੀਨ, ਮਹਿੰਗੇ ਗਲੀਚੇ, ਮਹਿੰਗੇ ਸਾਜ, ਮਹਿੰਗੇ ਖਾਣੇ ਪੀਣੇ, ਰਸਦਾਂ ਵਸਦਾਂ, ਕੀ ਪੁੱਛਦੇ ਹੋ। ਮਹਾਰਾਜ ਦੇ ਲੰਗਰਾਂ ਦੀ ਵਡਿਆਈ,
वाह वाह, लंगर तो हुण नहीं माण, देख लो की कुछ चलता। सरसा नदी दे कंडे आके दाता विसर तेरा परिवार गया, जेड़े राय अजीत सितुरिया उसे राजुजार गया, फुला नालो कोमल बच्चे सतगुर नीहां दे विच खलार गया, सारा परिवार गुरा देश तो वारिया, धन जिगरा दाता जी फेर भी शुक्र गुजार गया, पिता वारिया पुत्र चारे बार, सिखा तेरी शान बदले, पिता वारिया पुत्र चारे बार, सिखा तेरी शान बदले, तेरी शान बदले, पिता वारिया पुत्र चारे वारे वी, तेरी शान बदले, पिता वारिया पुत्र चारे वारे, तेरी शान बदले, पिता वारिया पुत्र चारे वारे, सिखा तेरी शान बदले, ਭਾਵ ਅੰਮ੍ਰਿਤ ਵੇਲਾ ਜਦੋਂ ਹੋਇਆ ਸਰਸਾ ਦੇ ਕੰਢੇ ਤੇ ਸ਼ਹਿਨਸ਼ਾਹ ਦਾ ਤਰ ਪਿਤਾ ਕਹਿਣ ਲੱਗੇ, ਸਿੰਘੋ ਆਸਾ ਜੀ ਦੀ ਵਾਰ ਦੇ ਕੀਰਤਨ ਪ੍ਰਾਰੰਭ ਕਰੋ। ਕਹਿੰਦੇ ਮਹਾਰਾਜ ਦੁਸ਼ਮਣ ਦੀਆਂ ਫੌਜਾਂ ਮਾਰੋ ਮਾਰ ਕਰਦੀਆਂ ਆ ਰਹੀਆਂ ਹਨ। ਕਹਿੰਦੇ ਉਦੋਂ ਫਿਰ ਭਾਈ ਉਦਾ ਸਿੰਘ ਤੇ ਬਾਬਾ ਅਜੀਤ ਸਿੰਘ ਸਾਹਿਬ ਤੇ ਹੋਰ ਸੰਗਤ ਸਿੰਘ ਉਹ ਖੜ ਗਏ ਮੂਹਰੇ ਜਾ ਕੇ, ਤੇ ਉਹਨਾਂ ਨੇ ਉਹਨਾਂ ਚਿਰ ਫੌਜ ਡੱਕੀ ਰੱਖੀ, ਰੋਕੀ ਰੱਖੀ, ਵੱਡ ਵੱਡ ਡੱਕਰੇ ਕੀਤੇ। ਤੇ ਤੁਸੀਂ ਇਹ ਦੇਖ ਲਓ, ਪਹਾੜਾਂ ਨੇ ਪੱਥਰਾਂ ਨੇ ਵੀ ਸਾਥ ਦਿੱਤਾ। ਉਦੋਂ ਕਹਿੰਦੇ ਦੋ ਵੱਡੇ ਵੱਡੇ ਪੱਥਰ ਸੀ ਪਹਾੜਾਂ ਜਿੱਡੇ ਜਿੱਡੇ, ਉਹਨਾਂ ਦੇ ਵਿੱਚ ਦੀ ਮਹਾਰਾਜ ਲੰਘ ਕੇ ਸਰਸਾ ਵਾਲੇ ਪਾਸੇ ਆ ਗਏ, ਅੱਗੇ ਸਰਸਾ ਵਹਿ ਰਹੀ ਹੈ, ਤੇ ਉਹ ਪੱਥਰਾਂ ਦੇ ਵਿਚਾਲੇ ਰੁਕ ਗਏ। ਸਿੰਘ ਦੇਖ ਲਓ, ਗਾਂ ਲੰਘਣ ਹੀ ਨਹੀਂ ਦਿੱਤਾ ਕਿਸੇ ਨੂੰ, ਚਟਾਨ ਬਣ ਕੇ ਖੜ ਜਾਂਦੇ ਸੀ। ਜਾਮ ਗੁਰੂ ਹੋਏ ਵੱਲ ਧਨੇ ਕਿਆ ਗਰਬ ਦੀਜੈ, ਜਾਮ ਗੁਰੂ ਹੋਏ ਵੱਲ ਲੱਖ ਵਾਹੇ ਕਿਆ ਕੀਜੈ। ਜਦੋਂ ਗੁਰੂ ਵੱਲ ਡਰਨਾ ਨਹੀਂ, ਘਬਰਾਉਣਾ ਨਹੀਂ, ਮਹਾਰਾਜ ਦਾ ਆਸਰਾ ਲੈਣਾ। ਅੱਛਾ, ਆਸਾ ਦੀ ਵਾਰ ਦੇ ਕੀਰਤਨ ਹੋਏ, ਅੰਮ੍ਰਿਤ ਵੇਲੇ ਦੇ ਨੇਮ ਹੋਏ, ਤੇ ਸਿੰਘੋ ਅਸੀਂ ਰਜਾਈਆਂ ਚ ਪੈ ਕੇ ਸੁੱਖਾਂ ਚ ਰਹਿ ਕੇ ਵੀ ਨਿਤਨੇਮ ਖੁੰਝਾ ਜਾਂਦੇ ਆ। ਉਹ ਗੁਰੂ ਗੋਬਿੰਦ ਸਿੰਘ ਜੀ ਤੇ ਇਤਿਹਾਸ ਤੋਂ ਸਿੱਖਿਆ ਲੈ ਲਿਓ, ਗਾਂ ਤਾਂ ਫੇਰ ਤੁਰ ਪਿਓ, ਪਹਿਲਾਂ ਸਰਸਾ ਤੇ ਖੜ ਕੇ ਦੇਖ ਲਓ ਵੀ ਇੱਥੇ ਕੀ ਭਾਣੇ ਵਾਪਰੇ ਹਨ। ਪਰ ਮਹਾਰਾਜ ਨੇ ਨਿਤਨੇਮ ਨਹੀਂ ਛੱਡਿਆ, ਅੰਮ੍ਰਿਤ ਵੇਲਾ ਨਹੀਂ ਖੁੰਝਾਇਆ,
फिर अज दे दीवान तो यही सिख्या ले लो भी 250 सिंह शहीद करवा लिया महाराज ने, पर अमृत वेले का नेम नहीं छड़े आखो सतनाम। सोच के देखिया 250 फौजी आपका शहीद हो गया महाराज का, पर कहिंदे अमृत वेले का नेम नहीं भंग होना चाहिए। क्या बात है, जे सुख देता तुझे आराधी दुख भी तुझे ते आई, जे भुख देता इत ही राजा दुख विच सुख मनाई। ए है सिख जेड़ा हर दुख विच भी कहिंदा है तेरा किया मीठा। भगत विच ते सिख विच एक डिफरेंट है, वह पता की भगत ने किते ना किते दुख विच अरदास कर दित्ती ते उहदी सुनी भी गई, सिख ने तो दुख विच भी शुकर ही कीता। बोलो सिख ने तो भी कह दिता कि महाराज जी मैं खुश हाँ, मैं खुश हाँ, तन मन काट काट सब अरबी विच अग्नि आप जलाई, पखा फेरी पानी ढोवा जो देवे सो खाई। नानक गरीब टह पया द्वारे हर मेल लहो बड़ियाई। इत्थे ही हुण समाप्ति है, हुण आनंद साहब पाठी सिंघां नूं बेनती करांगे तुसीं कर लिओ फिर अरदास होगी असीं जाणा छेती, बेनती मन लई दी हुंदी आ ते फिर याद करियो आवांगे नारली वालिओ। बाई जी हरी प्यार करदे आ सानूं सारे गुरमुख प्यारे, इन्हां ने फोन कीता कहिंदे वी तुसीं आओ, मैं कहदी जरूर। फिर जिहड़े नानक सर्कलेर यूट्यूब चैनल डेली रात नूं हुंदा 8:30 to 10 लाइव, नानक सर्कलेर यूट्यूब चैनल ते डेली शाम नूं 8:30 कीर्तन शुरू हो जांदा लाइव डेली। ते ए वीर जी बाणी नैट वाले दिल्ली सीगे, फिर इन्हां नाल गल होई, मैं कहा बाई जी आ जाओ अमन बेटा है ते ए देखो राते रात आए नाले दिल्लियों बाई रोड भी लाइव नाले अज तुहाडे नारली दा साढ़े वर्ल्ड विच लाइव जा रहा। देखो ते किन्नी क थोड़ी कमाया वध लगूगी, बाला नहीं भारा टीका है थोड़ा ही तो इस करके इत्थे तां 50,000 लई जांदे आ घंटे दा, असीं कितें कीर्तनीए बुला ले। सुन लो गल, कीर्तनी है ना, हुण असीं भी कीता। मैं कहा जी आ रहे हो, कहिंदे जी 51,000 रुपया लफाफे च पा लिओ। मैं कहा भी साउंड भी असीं लावांगे, मूवी भी साडी, सब कुछ तैयारी साडी, तुसीं कीर्तन घंटा कर जो तुहानूं 31,000 दे देंगे। कहिंदे जी 51,000 तो पैसा घट नहीं लैणा। मैं कहा जा यार व्यापारियां लई कीती, मैं कहा इह कोई गल नहीं होई, फिर इत्थे व्यापार बना लिया, ये तो प्रेम दे सौदे आ ओए, प्रेम दे सौदे। दो लाइना सुनो साहबजादियां दे प्यार विच, साहबजादियां नूं नीहां च खलोते मैं अणख लभण लई तुरिया, लभी ना किते बाजारां चों, जद जाके मैं सरहंद डिठा मैनू मिल गई विच दीवारां चों। कंधां चों बोलदी है अणख, वाह वाह। ए पुत्र हटां ते नहीं विकदे, किसी मुसलमान बच्चे ने गाया है सिपाहियां दी कुर्बानी थे। ये भी सच्चे पिता दे सच्चे सिपाही खालसा अकाल पुरख की फौज। ए पुत्र हटाते नहीं विकदे, लभनी है किवें बाजार कुड़े, ए दात है मेरे दाता दी,
ना ऐवें टकरा मार कुड़े पुत्र हटाते नहीं विक दे की लबनी है विच बजार कुड़े दात है मेरे दाता दी ए दात है मेरे दाता दी नाया में टकरा मार कुड़े पुत्र हटाते नहीं विक दे हाजरी करियो प्रमाण मेरियां गलतियां मेरी झोली च पायो जी वाहेगुरु जी का खालसा वाहेगुरु जी की फतेह। भाई साहब जी तो अगला प्रोग्राम सरवण करो जी सारे बहुत बहुत धन्यवाद भाई रविंदर सिंह जी जोनी उन्होंने साथी जो गुर इतिहास के नाल आपां नूं जोड़ रहे सन ते अज दे दिन दी महत्व दे बारे दस रहे सन। इस दवान तों उपरंत अपने पास गुरद्वारा बीड बाबा बुढ़ा साहब जी तो मैनेजर साहब सरदार सतनाम सिंह जी इतने पहुँचे हुए ने उन्होंने नाल हैड ग्रंथी बाबा निशान सिंह जी भी उन्होंने नाल पहुँचे हुए ने उन्होंने साहब जी का इस स्थान पर पहुँचने पर बहुत बहुत धन्यवाद। हुण कुछ मिनटों वास्ते हैड ग्रंथी बाबा निशान सिंह जी अज दे इतिहासक दिवस बारे आपां नूं जानकारी देणगे गुरु घर नाल जोड़नगे सिख इतिहास नाल जोड़नगे। भाई निशान सिंह जी हैड ग्रंथी गुरद्वारा बीड़ बाबा बुढ़ा साहिब जी